इस वन टू वन शो दे विच तुहाडा स्वागत है। इस शो विच असीं सियासी लीडरां अते होर समाज दीआं मन्नियां परमन्नियां शख्सियतां नाल गलबात करदे हां। अज्ज साडे मेहमान ने पंजाब कांग्रेस दे स्पोक्सपर्सन अते साबका MLA सुखपाल सिंह खैरा। उहनां नूं निडर अते बेबाक बयानां वास्ते जाणे जांदा है। 2007 च उहनां ने उदों दी SCPC दी प्रधान बीबी जगीर कौर नूं हरा के सियासी गलियारियां च हलचल मचा दित्ती सी। हुण उहनां ते पुलिस ने एक ड्रग तस्करी वाले दोषी नाल गहरे संबंध होण दा इल्ज़ाम लाया है। यह गल उस वेले सामने आई जिस वेले उहनां दी आम आदमी पार्टी च शामिल होण दी गल चल रही सी। आओ उहनां नाल इहनां सारे मसलियां ते गलबात करदे हां। सुखपाल, तुहाडा शो दे विच बहुत बहुत स्वागत है। थैंक यू जी। मैं उत्थों शुरू करना चाहुंदा जिहड़े तुहाडे खिलाफ़ पंजाब पुलिस ने इल्ज़ाम लाए है। ठीक है जी। वो कह रहे हैं कि कोई ड्रग्स की तस्करी करने वाला एक इंसान है। ठीक है जी। वो देना ताड़े बहुत गहरे संबंध है। ठीक है जी। हकीकत की है, पिछले दिन ना जी एक फाजिलका पुलिस ने एक आदमी नू अरेस्ट किया, गुरदेव सिंह। वो जरा गुरदेव सिंह है वो कांग्रेस का वर्कर सेगा और वो लखन के पड्डे एक बहुत बड़ा पिंड है साडा भलाथल की, जो सरपंच रहा पूरे 5 साल और पिछले को 2-2.5 साल तो हैपेटाइटिस बी का मरीज़ है और ओवर अ पीरियड ऑफ टाइम वो जिदा साढ़े पोलीटिकल वर्कर्स होंगे वो उन्ना एक्टिव नहीं रहा पिछले 1.5-2 साल मेरी पिछली इलेक्शन तो बाद। और पुलिस ने जो उसनू पुलिस का कहना वा कि पिछले 6 महीनों तो काम कर रहा है, नॉट बिफोर दैट। उमरान अंगल का बयान पढ़िया कि मिड 2014 जी। हुण मेरे को 150 पिंड है तो 150 पिंड दे मैं अगर कोई अच्छे वर्कर्स गिणावा तो तकरीबन 1000 वर्कर है मेरे को। 1000 आदमी अपनी निजी जिंदगी में की कर रहा, इट इज़ बियॉन्ड माई कॉम्प्रीहेंशन। ना तो मेरे को कोई लेंस है या कोई सुपर नैचुरल पावर्स है जी। इसलिए अगर वो इस तरह की किसी गतिविधि है भी इन्वॉल्व है तो वह मेरे नाल कोई इन्हों गलों कोई सरोकार नहीं। माई कनैक्शन विद गुरदेव सिंह वॉज पेयरली पोलीटिकल एज अ पोलीटिकल वर्कर। सो यह मतलब फोन से वह गल करते रहे पर तुम पता नहीं कि वह काम काज नहीं। हूँ तो मैं इनफैक्ट जो उन्होंने कहा कि जी 78 कॉलां कीतियां पिछले 11 महीनों च, इट वॉज इनकरैक्ट क्योंकि पुलिस ने कोई रिकॉर्ड सप्लाई नहीं किया मीडिया को, कह दिता इल्जाम लाता। मैं जो अपना रिकॉर्ड कढ़ाया, मैं 1 सितंबर तो अपना सर्विस प्रोवाइडर चेंज किया फ्रॉम एयरटेल टू फ्रॉम वोडाफोन टू आइडिया। ओके। वो मैं जो हूँ 8 महीनों का कॉल रिकॉर्ड कढ़ाया तो मेरे मैसेज मेरे पिया वा मेरे सैलफोन च एक कॉल हुई है गुरदेव सिंह नूं शायद 14 अक्टूबर 2014 3:27 की। इन्होंने पता नहीं कितों लिया 78 कॉल। वैसे भी मैं अगर गल भी करता इट इज़ नो ऑफेंस नंबर 1। नंबर 2 कि वह बीमार से, मैं जिदा क्या हेपेटाइटिस का मरीज से, मेरा साथी से पुराना तो इदा तुम एकदम किसी आदमी को छड़ दें। मैं वह हाल चाल पुछता से, मेरा कोई वो इस तरह के गैर कानूनी कारोबार ना कोई सरोकार नहीं जी। ताड़ी काफ़ी देर तो कई महीनों तो ही गल चल रही भी तुम आम आदमी पार्टी ज्वाइन करे जी, कांग्रेस छड़ के आम आदमी पार्टी ज्वाइन करे जी, ये हुण गल कित्थे खड़ी है? संधू साहब, इदा कि मेरा जिहड़ा तरीकेकार है ना काम करन दा, आई थिंक इट मैचेज और इट इज़ इन कॉन्सोनेंस विद द स्टाइल ऑफ आम आदमी पार्टी की लीडरशिप। जो मैं कहता अरविंद केजरीवाल जिदा की लड़ाई उन्होंने उत्थे भ्रिष्टाचार के खिलाफ लड़ी या इनजस्टिस के खिलाफ लड़ी, लगभग पिछले कई सालों तो पंजाब दे विच मैं लड़ रहा वा। मैं बादलों के खिलाफ, मजीठिया के खिलाफ, पुलिस के खिलाफ, DGP के खिलाफ, हर वो काम जिहड़ा पोलीटिकल आदमी डरते ने गुरेज करते हैं, आई हैव बीन डूइंग इट एंड वेरियस स्कैंडल्स आई हैव अनअर्थड। सो प्रोबेबली उसू मद्देनज़र रखते मेरी जो सोशल मीडिया से वह हौली हौली प्रेशर बदल लग गया। लोग चाहते थे कि अगर तुम यही काम करना वा तो क्यों नहीं आम आदमी पार्टी ज्वाइन करके कहें। तो आई एम इन द प्रोसैस, मैं बहुत सारा वाइड स्प्रैड कंसल्टेशन प्रोसैस है मेरा क्योंकि मैं कोई कला फैसला तो ले नहीं सकता, मैं अपने हल्के नाल गल कर रहा। मैं सारे विश्व के जिथे जिथे मेरे अच्छे मित्र दोस्त ने अरविंद केजरीवाल मिले जे। अरविंद केजरीवाल ने पिछले 2014 की गर्मियों में मैनू आप फोन करके उन्होंने सद्या से, मैं गया से, मेरिया उन्होंने 2 मीटिंगा हुई और मैं बहुत अच्छे ढंग के नाल उन्होंने बड़े अच्छे रवैये के नाल उन्होंने मेरे नाल गलबात की। लेकिन उस वक्त ना तो उन्होंने कोई ज्वाइनिंग की गल की ना मेरे वालों कोई ज्वाइनिंग की गल हुई। ऑल दिस स्पेकुलेशन हैज़ ओनली स्टार्टेड नाउ। जे तुसीं कांग्रेस छड़ के आप जाते जे तो तुहानू नहीं लगता कि ये कांग्रेस नाल बेवफाई होगी? कांग्रेस ने टिकट दी इस वे स्पोक्सपर्सन बनाया मैं पंजाब का। थोड़ी जी हाइपोथेटिकल क्वेश्चन है क्योंकि हले कोई इस तरह का फैसला मेरे वालों आया नहीं गा। आई वुड ओनली रिक्वेस्ट कि आप कुछ दिन वेट कर लिए और मैं 18 साल कांग्रेस वास्ते जदोजहद की, सब तो एक पेंडू इलाका पुलत जिथे कांग्रेस कमज़ोर समझी जाती सी उत्थे मैं उहदा केडर उहदी रैंक एंड फाइल नूं बिल्ड किया वा और मैं रिणी हाँ कि पार्टी ने मैनूं दित्ता। पर यह भी किया जा रहा है कि आप दे कुछ MP ने
ਜਿਹੜੇ ਦਿੱਕਤਾਂ ਪੇਸ਼ ਕਰ ਰਹੇ ਆ, ਜਿਹੜੇ ਨਹੀਂ ਚਾਹੁੰਦੇ ਵੀ ਤੁਸੀਂ ਆਪ ਜੁਆਇਨ ਕਰੋ, ਕੀ ਸਹੀ ਹੈ? ਇਹ ਸੋਸ਼ਲ ਮੀਡੀਆ 'ਤੇ ਮੈਂ ਵੀ ਜੀ ਨੋਟਿਸ ਕੀਤਾ ਵਾ ਕਿ ਕੁਛ ਸਾਡੇ ਸਤਿਕਾਰਯੋਗ ਭਰਾ ਇਸ ਤਰ੍ਹਾਂ ਦੀ ਓਬਸਟ੍ਰਕਸ਼ਨਸ ਕ੍ਰੀਏਟ ਕਰ ਰਹੇ ਨੇ, ਲੇਕਿਨ ਮੇਰਾ ਉਹਨਾਂ ਨਾਲ ਕੋਈ ਨਿੱਜੀ ਵਿਵਾਦ ਨਹੀਂ ਗਾ। ਮੈਂ ਸਭ ਦਾ ਮਾਣ ਕਰਦਾ ਵਾਂ, ਚਾਹੇ ਉਹ ਭਗਵੰਤ ਮਾਨ ਜੀ ਨੇ, ਮੇਰੇ ਛੋਟੇ ਵੀਰ ਨੇ, ਚਾਹੇ ਉਹ ਗਾਂਧੀ ਜੀ ਨੇ, ਚਾਹੇ ਸਾਧੂ ਸਿੰਘ ਜੀ ਨੇ, ਚਾਹੇ ਹਰਿੰਦਰ ਸਿੰਘ ਖਾਲਸਾ ਨੇ, ਜਾਂ ਈਵਨ ਸਾਡੇ ਕੋਈ ਵੀ ਇਲੈਕਟਡ ਰੈਪ੍ਰੈਜੈਂਟੇਟਿਵ ਆ ਜਿਹੜੇ ਓਪੋਜੀਸ਼ਨ 'ਚ ਖਾਸ ਤੌਰ 'ਤੇ ਲੋਕ ਲੜ ਰਹੇ ਨੇ। ਆਈ ਹੈਵ ਹਾਈਐਸਟ ਰਿਗਾਰਡ ਫੋਰ ਦੈਮ। ਪਰ ਤੁਸੀਂ ਇੰਨੇ ਸਾਲ ਕਾਂਗਰਸ 'ਚ ਰਹੇ ਔਰ ਕਾਂਗਰਸ ਔਰ ਆਪ ਦੀ ਵਿਚਾਰਧਾਰਾ 'ਚ ਕਾਫੀ ਫਰਕ ਲੱਗਦਾ, ਤੁਹਾਨੂੰ ਨਹੀਂ ਲੱਗਦਾ ਹੈ? ਹੈਗਾ ਜੀ ਫਰਕ, ਕੋਈ ਇਹਦੇ 'ਚ ਕਹਿਣ ਵਾਲੀ ਤਾਂ ਗੱਲ ਹੈ ਨਹੀਂ ਕਿ ਕਿਉਂ ਕਾਂਗਰਸ ਬੇਸਿਕਲੀ ਹਿੰਦੁਸਤਾਨ ਦੀ ਸਭ ਤੋਂ ਰਵਾਇਤੀ ਪੁਰਾਣੀ ਪਾਰਟੀ ਆ ਔਰ ਆਪ ਹੁਣੇ ਤਾਜ਼ੀ ਉਤਪੰਨ ਉਭਰੀ ਆ ਆਊਟ ਆਫ ਅ ਮੂਵਮੈਂਟ। ਸੋ ਦੇਰ ਇਜ਼ ਅ ਡਿਫਰੈਂਸ ਇਨ ਦੀ ਆਈਡੀਓਲੋਜੀਜ਼ ਐਂਡ ਦੀ ਆਪਾਂ ਕਾਂਗਰਸ ਦੀ ਗੱਲ ਕਰੀਏ ਤੇ ਕੈਪਟਨ ਅਮਰਿੰਦਰ ਸਾਹਿਬ ਨਾਲ ਤੁਹਾਡੀ ਕੀ ਦਿੱਕਤ ਹੈ? ਉਹ ਤੁਹਾਨੂੰ ਇਹ ਲੱਗਦਾ ਵੀ ਐਕਸੈਪਟ ਨਹੀਂ ਕਰਦੇ ਪਾਰਟੀ ਦੇ ਵਿੱਚ? ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਜੀ, ਮੇਰੀ ਕੋਈ ਉਹਨਾਂ ਨਾਲ ਬਹੁਤ ਜ਼ਿਆਦਾ ਦਿੱਕਤ ਨਹੀਂ ਹੈਗੀ, ਲੇਕਿਨ ਵਿਦ ਇਨ ਪਾਰਟੀ ਵਿਦ ਇਨ ਜਿਹੜੀ ਇਨਰ ਪਾਰਟੀ ਡੈਮੋਕ੍ਰੇਸੀ ਆ ਉਹਦੇ 'ਚ ਸਾਰੀਆਂ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਛੋਟੇ ਮੋਟੇ ਡਿਫਰੈਂਸ ਆਫ ਓਪੀਨੀਅਨ ਤਾਂ ਹੁੰਦੇ ਹੀ ਨੇ ਲੋਕਾਂ ਦੇ ਜੀ। ਜਦੋਂ ਪ੍ਰਤਾਪ ਸਿੰਘ ਮੇਰੇ 'ਚ ਇੱਕ ਨੁਕਸ ਹੈ ਜੀ ਕਿ ਨਾ ਤਾਂ ਮੈਂ ਬਹੁਤ ਖੁਸ਼ਾਮਦ ਕਰ ਸਕਦਾ ਜੀ ਅਤੇ ਨਾ ਕੋਈ ਇਸ ਤਰ੍ਹਾਂ ਦਾ ਮੇਰੇ ਕੋਲ ਸਾਧਨ ਨੇ ਜਿਹਦੇ ਨਾਲ ਮੈਂ ਕੋਈ ਬਹੁਤ ਵੱਡੇ ਲੀਡਰਾਂ ਦੇ ਨੇੜੇ ਪਹੁੰਚ ਸਕਾਂ। ਮੇਰੇ 'ਚ ਕੁਛ ਕਮਜ਼ੋਰੀਆਂ ਨੇ, ਆਈ ਕੈਨ ਡੂ ਮਾਈ ਵਰਕ ਡਿਸਪੈਸ਼ਨੇਟਲੀ ਓਨੈਸਟਲੀ, ਲੇਕਿਨ ਕਈ ਵਾਰ ਜਿਹੜਾ ਅਦਰ ਮੀਨਸ ਆਫ ਅਪਰੋਚ ਹੈਗੇ ਉਹ ਮੈਂ ਕਮਜ਼ੋਰ ਹਾਂ ਜੀ। ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਦਾ ਕਾਂਗਰਸ ਪ੍ਰਧਾਨ ਬਣਾਇਆ ਸੀ ਤਾਂ ਉਦੋਂ ਤੁਹਾਨੂੰ ਉਹਨਾਂ ਦੇ ਬਹੁਤ ਨਜ਼ਦੀਕੀ ਸਮਝਿਆ ਜਾਂਦਾ ਸੀ, ਹੁਣ ਐਂ ਲੱਗਦਾ ਵੀ ਕੋਈ ਦੂਰੀ ਹੋਈ ਆਪਸ ਦੇ ਵਿੱਚ? ਦੇਖੋ ਗੱਲ ਇਹ ਕਿ ਮੈਨੂੰ ਜਦੋਂ ਦਾ ਉਹਨਾਂ ਨੇ ਸਪੋਕਸਪਰਸਨ ਅਪੁਆਇੰਟ ਕੀਤਾ ਸੀਗਾ ਔਰ ਮੈਂ ਆਪਣਾ ਕੰਮ ਬਿਲਕੁਲ, ਅਗਰ ਤੁਸੀਂ ਸਾਰੀਆਂ ਪਿਛਲੇ ਝਾਤ ਮਾਰ ਕੇ ਦੇਖੋਗੇ ਤਾਂ ਮੈਂ ਆਪਣਾ ਕੰਮ ਬਿਲਕੁਲ ਮੈਰਿਟ ਦੇ ਆਧਾਰ 'ਤੇ ਕੀਤਾ। ਮੈਂ ਗੌਰਮੈਂਟ ਨੂੰ ਜਿੱਥੇ ਵੀ ਕੋਰਨਰ ਕੀਤਾ ਜਾ ਸਕਦਾ ਸੀ ਗਲਤ ਗੱਲਾਂ ਵਾਸਤੇ, ਕਰਪਸ਼ਨ ਦੇ ਇਸ਼ੂਜ਼ ਦੇ ਉੱਤੇ, ਟਰਾਂਸਪੋਰਟ ਬਾਦਲਾਂ ਦਾ, ਹੋਟਲ ਬਣ ਰਹੇ ਨੇ, ਕਈ ਕੁਛ ਹੈਗਾ, ਤਾਂ ਮੈਂ ਉਹਦੇ 'ਤੇ ਆਪਣਾ ਕੰਮ ਕਰਦਾ ਤੁਰਿਆ ਆਇਆ ਵਾਂ। ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਕਈ ਵਾਰੀ ਬਹੁਤ ਜ਼ਿਆਦਾ ਨਾ ਤਾਂ ਤਸਵੀਰਾਂ ਵਿੱਚ ਆਉਂਦਾ ਵਾਂ, ਨਾ ਮੈਂ ਬਹੁਤ ਲੀਡਰਾਂ ਦੇ ਮੋਢਿਆਂ 'ਤੇ ਚੜ੍ਹਦਾ ਵਾਂ, ਕਈ ਵਾਰੀ ਇਸ ਤਰ੍ਹਾਂ ਦੇ ਸ਼ਾਇਦ ਇੰਪ੍ਰੈਸ਼ਨ ਬਾਹਰ ਜਾਂਦਾ। ਆਈ ਰਿਸਪੈਕਟ ਐਵਰੀ ਪਾਰਟੀ ਲੀਡਰ, ਆਈ ਰਿਸਪੈਕਟ ਪ੍ਰਤਾਪ ਬਾਜਵਾ, ਆਈ ਰਿਸਪੈਕਟ ਕੈਪਟਨ ਅਮਰਿੰਦਰ ਸਿੰਘ, ਆਈ ਰਿਸਪੈਕਟ ਐਵਰੀਬਡੀ। ਇਹ ਵੀ ਕਿਹਾ ਜਾ ਰਿਹਾ ਵਾ ਵੀ ਸੁਖਪਾਲ ਸਿੰਘ ਖਹਿਰਾ ਇੱਕ ਪਾਰਟੀ ਮੈਨ, ਇੱਕ ਟੀਮ ਦੇ ਮੈਂਬਰ ਬਣ ਕੇ ਨਹੀਂ ਰਹਿ ਸਕਦੇ, ਉਹ ਆਪਣੀ ਡੁਗਡੁਗੀ ਵਜਾਉਂਦੇ ਆ, ਆਪਣਾ ਹੀ ਬਿਊਗਲ ਵਜਾਉਂਦੇ ਆ। ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ, ਮੈਂ ਜੋ ਕੁਛ ਮੈਂ ਪਿਛਲੇ 18 ਸਾਲ 'ਚ ਕੀਤਾ, ਮੇਰਾ ਖਿਆਲ ਅਗਰ ਆਪਾਂ ਲੋਕਾਂ ਦਾ ਓਪੀਨੀਅਨ ਲੈ ਲਉਂਗੇ ਤੁਸੀਂ ਟੈਲੀਵਿਜ਼ਨ ਦੇ ਉੱਤੇ ਵੀ, ਤਾਂ ਮੈਂ ਬਿਲਕੁਲ ਟੀਮ ਪਲੇਅਰ ਦੇ ਨਾਲ ਪਾਰਟੀ ਦਾ ਹਰ ਹਦਾਇਤ, ਹਰ ਫੈਸਲਾ ਮੰਨਦਾ ਤੁਰਿਆ ਹੋਇਆ ਵਾਂ। ਆਈ ਪਰਸਨਲੀ ਫੀਲ ਕਿ ਹੋ ਸਕਦਾ ਕੁਛ ਲੋਕਾਂ ਦਾ ਓਪੀਨੀਅਨ ਹੋਵੇ, ਲੇਕਿਨ ਬਹੁਤ ਸੰਮਤੀ ਲੋਕਾਂ ਦਾ ਇਹ ਓਪੀਨੀਅਨ ਨਹੀਂ ਹੋਣਾ ਚਾਹੀਦਾ। ਪਰ ਇੰਝ ਲੱਗਦਾ ਵੀ ਪਾਰਟੀ ਤੁਹਾਨੂੰ ਇਸ ਵੇਲੇ ਨਾਲ ਲੈ ਕੇ ਨਹੀਂ ਚੱਲ ਰਹੀ, ਤੁਹਾਨੂੰ ਵੀ ਲੱਗ ਰਿਹਾ? ਥੋੜ੍ਹਾ ਬਹੁਤਾ ਤਾਂ ਈਵਨ ਆਈ ਫੀਲ, ਕਿਉਂਕਿ ਜਦੋਂ ਮੈਂ ਵੱਡੇ ਮੁੱਦੇ ਉਠਾਏ ਨਾ ਜੀ, ਜਿੱਦਾਂ ਫਰਜ਼ ਕਰੋ ਸੁਖਬੀਰ ਸਿੰਘ ਬਾਦਲ ਦੇ ਖਿਲਾਫ਼ ਮੈਂ ਸਨਾਵਰ ਦੀ ਗ੍ਰਾਂਟ ਦਾ ਮੁੱਦਾ ਚੁੱਕਿਆ, ਉਹਨਾਂ ਨੇ 1 ਕਰੋੜ ਰੁਪਇਆ ਦਿੱਤਾ ਸੀਗਾ, ਬੜਾ ਵੱਡਾ ਅਮੀਰ ਸਕੂਲ ਆ ਉਹਨਾਂ ਦਾ, ਆਪਣਾ ਸਕੂਲ ਆ ਜਿੱਥੇ ਪੜ੍ਹੇ ਸੀਗੇ, ਜਦਕਿ ਸਾਡੇ ਸਕੂਲ ਤਰਸ ਰਹੇ ਨੇ ਪਾਣੀ ਨੂੰ, ਥੱਲੇ ਭੁੰਜੇ ਬਹਿੰਦੇ ਨੇ ਨਿਆਣੇ, ਟੀਚਰਸ ਨਹੀਂ ਹੈ। ਉਹ ਜਦੋਂ ਪੈਸਾ ਉਹਨਾਂ ਨੇ ਦਿੱਤਾ ਤਾਂ ਉਹਨੂੰ ਮੈਂ ਚੁਣੌਤੀ ਨਾ ਸਿਰਫ ਪਬਲਿਕਲੀ ਦਿੱਤੀ, ਲੇਕਿਨ ਮੈਂ ਉਹਨੂੰ ਹਾਈਕੋਰਟ ਤੱਕ ਲੈ ਕੇ ਗਿਆ, ਹੁਣ ਮੇਰਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਪੈਂਡਿੰਗ ਹੈ। ਤਾਂ ਕਿਤੇ ਨਾ ਕਿਤੇ ਮੈਂ ਮਹਿਸੂਸ ਕੀਤਾ ਕਿ ਪਾਰਟੀ ਨੂੰ ਨਾਲ ਖੜ੍ਹੇ ਹੋਣਾ ਚਾਹੀਦਾ ਸੀਗਾ। ਜਿਹੜਾ ਹੁਣ ਵੀ ਤੁਹਾਡੇ 'ਤੇ ਇਲਜ਼ਾਮ ਲੱਗੇ ਆ ਵੀ ਇੱਕ ਡਰੱਗ ਤਸਕਰੀ ਕਰਨ ਵਾਲੇ ਬੰਦੇ ਨਾਲ ਤੁਹਾਡੇ ਸੰਬੰਧ ਆ, ਮੈਂ ਵੇਖਿਆ ਵੀ ਮਨਪ੍ਰੀਤ ਸਿੰਘ ਬਾਦਲ ਤੁਹਾਡੀ ਹਮਾਇਤ 'ਚ ਆਏ, ਪਰ ਕੋਈ ਕਾਂਗਰਸੀ ਲੀਡਰ ਤੁਹਾਡੀ ਹਮਾਇਤ 'ਚ? ਸੁਨੀਲ ਜਾਖੜ ਹੁਣਾਂ ਨੇ ਬਿਆਨ ਦਿੱਤਾ, ਉਹਨਾਂ ਨੇ ਡਿਫੈਂਡ ਕੀਤਾ ਮੈਨੂੰ, ਲੇਕਿਨ ਜਿੰਨੀ ਸਪੋਰਟ ਚਾਹੀਦੀ ਸੀਗੀ, ਕਿਉਂਕਿ ਦੇਖੋ ਗੱਲ ਇਹ ਆ ਕਿ ਇੱਕ ਗੱਲ ਆਪਾਂ ਦਲੀਲ ਦੇਖੀਏ ਬਾਦਲ ਪਰਿਵਾਰ ਦੀ, ਜਿੱਦਣ ਜਗਦੀਸ਼ ਭੋਲੇ ਨੇ ਇਲਜ਼ਾਮ ਲਾਏ ਸੀਗੇ ਵਿਕਰਮ ਮਜੀਠੀਆ 'ਤੇ, ਤਾਂ ਬਾਦਲਾਂ ਨੇ ਔਰ ਵਿੱਚੇ DGP ਨੇ ਸਾਰਿਆਂ ਨੇ ਇੱਕ ਦਲੀਲ ਕਰੀ ਸੀਗੀ ਕਿ ਅਸੀਂ ਕਿਸੇ ਗੁਨਾਹਗਾਰ ਦੇ ਕਹਿਣ ਦੇ ਉੱਤੇ ਅਸੀਂ ਬਿਕਰਮਜੀਤ ਸਿੰਘ ਮਜੀਠੀਆ ਵਰਗੇ ਇਲੈਕਟਿਡ ਰੈਪ੍ਰੈਜੈਂਟੇਟਿਵ MLA ਨੂੰ ਅਸੀਂ ਫੜ ਨਹੀਂ ਸਕਦੇ, ਉਹਦੀ ਅਸੀਂ ਇਨਕੁਆਇਰੀ ਨਹੀਂ ਲਾ ਸਕਦੇ। ਤਾਂ ਹੁਣ ਇਹ ਜਿਹੜਾ ਗੁਰਦੇਵ ਸਿੰਘ ਫੜਿਆ ਗਿਆ, ਇਹ ਤਾਂ ਜਗਦੀਸ਼ ਭੋਲੇ ਦੇ 6,000 ਕਰੋੜ ਦੇ ਤਸਕਰ ਨਾਲੋਂ ਕਿਤੇ ਛੋਟਾ ਗੁਨਾਹਗਾਰ ਆ ਜੀ, ਲੇਕਿਨ ਹੁਣ ਇਹਨਾਂ ਨੇ ਤੁਰੰਤ ਮੇਰੇ ਖਿਲਾਫ਼ SIT ਸਪੈਸ਼ਲ ਇਨਵੈਸਟੀਗੇਟਿੰਗ ਟੀਮ ਲਾਤੀ ਆ। ਤਾਂ ਮੈਨੂੰ ਉਮੀਦ ਸੀਗੀ ਕਿ ਮੇਰੀ ਪਾਰਟੀ ਬਹੁਤ ਦ੍ਰਿੜ ਸਟੈਂਡ ਲਵੇਗੀ, ਕਿਉਂਕਿ ਦੋਹਰੇ ਮਾਪਦੰਡ ਬਾਦਲਾਂ ਦੇ ਨਜ਼ਰ ਉਹਨਾਂ ਨੂੰ ਐਕਸਪੋਜ਼ ਕਰਨ ਦਾ ਇੱਕ ਬੜਾ ਅੱਛਾ ਸਮਾਂ ਸੀ ਸਾਡੇ ਕੋਲ ਕਿ ਤੁਸੀਂ ਬਿਕਰਮ ਲਈ ਕੋਈ ਹੋਰ ਆ ਮਾਪਦੰਡ ਅਤੇ ਖਹਿਰੇ ਵਾਸਤੇ ਹੋਰ ਨੇ। ਉੱਦਣ ਹੀ ਬਿਕਰਮ ਦੇ ਘਰੋਂ 35 ਲੱਖ ਰੁਪਏ ਦੇ ਇਲਜ਼ਾਮ ਲੱਗੇ, ਜਿਹੜੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਚਾਰਜਸ਼ੀਟ ਦਾ ਹਿੱਸਾ ਨੇ ਜਗਜੀਤ ਚਾਹਲ ਨੇ, ਲੇਕਿਨ ਉਹਦੀ ਕੋਈ ਇਨਕੁਆਇਰੀ ਕਰਾਉਣ ਨੂੰ ਤਿਆਰ ਨੇਗਾ। ਮੇਰੀ ਇਨਕੁਆਇਰੀ ਫਟਾਫਟ ਹੋ ਰਹੀ ਹੈ ਜੀ, ਮੈਨੂੰ ਕੋਈ ਘਬਰਾਹਟ ਨਹੀਂ ਇਸ ਗੱਲ 'ਤੇ। ਸੁਖਪਾਲ, ਅਸੀਂ ਇੱਥੇ ਰੋਕ ਰਹੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਵਾਸਤੇ। ਬ੍ਰੇਕ ਤੋਂ ਬਾਅਦ ਅਸੀਂ ਕਾਂਗਰਸ ਦੇ ਸਪੋਕਸਪਰਸਨ ਸੁਖਪਾਲ ਸਿੰਘ ਖਹਿਰਾ ਨਾਲ ਇਸੇ ਤਰ੍ਹਾਂ ਹੀ ਗੱਲਬਾਤ ਜਾਰੀ ਰੱਖਾਂਗੇ। ਵੈਲਕਮ ਬੈਕ, ਅਸੀਂ ਗੱਲਬਾਤ ਕਰ ਰਹੇ ਹਾਂ ਸੁਖਪਾਲ ਸਿੰਘ ਖਹਿਰਾ ਹੁਣਾਂ ਨਾਲ। ਸੁਖਪਾਲ, ਤੁਹਾਡੀ ਬਹੁਤ ਸਾਰੀ ਬਿਆਨਬਾਜ਼ੀ ਜਿਹੜੀ
ਇੰਨੀ ਅਕਾਲੀ ਦਲ ਦੇ ਖਿਲਾਫ ਤਲਖੀ ਕਿਉਂ? ਇਹ ਪਾਰਟੀ 'ਚ ਤੁਹਾਡੇ ਫਾਦਰ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹ ਇਸੇ ਪਾਰਟੀ ਦੇ ਵਿੱਚ ਮਿਨਿਸਟਰ ਹੁੰਦੇ ਸੀ। ਸਮੇਂ ਦੇ ਨਾਲ ਇਹਨਾਂ ਇਹਦੀ ਨਾ ਸੋਚ ਬਦਲਤੀ ਇਹਨਾਂ ਨੇ ਜੀ। ਅਕਾਲੀ ਦਲ ਬਹੁਤ ਸੈਕਿੰਡ ਓਲਡੈਸਟ ਪਾਰਟੀ ਹਿੰਦੁਸਤਾਨ ਦੀ, ਬਹੁਤ ਅੱਛੀ ਬਿਹਤਰੀਨ ਡੈਮੋਕ੍ਰੇਟਿਕ ਕਰੈਕਟਰ ਵਾਲੀ ਪਾਰਟੀ। ਇਹਨੂੰ ਬੜੇ ਮਾਸਟਰ ਤਾਰਾ ਸਿੰਘ ਜੀ ਤੋਂ ਲੈ ਕੇ ਥੱਲੇ ਸੰਤ ਹਰਚੰਦ ਸਿੰਘ ਲੌਂਗੋਵਾਲ ਤੱਕ ਬਿਲਕੁਲ ਇਮਾਨਦਾਰ ਲੋਕਾਂ ਨੇ ਚਲਾਇਆ ਸੀਗਾ। ਔਰ ਉੱਥੇ ਤੱਕ ਮੇਰੇ ਪਿਤਾ ਜੀ ਸ਼ਮੂਲੀਅਤ ਸੀਗੀ ਔਰ ਉਹਨਾਂ ਨੇ ਬਹੁਤ ਕੈਦਾਂ ਕੱਟੀਆਂ, ਜੇਲ੍ਹਾਂ ਕੱਟੀਆਂ। ਟੌੜਾ ਸਾਹਿਬ, ਆਪਣੇ ਵਡਾਲਾ ਸਾਹਿਬ, ਮੇਰੇ ਪਿਤਾ ਜੀ, ਔਰ ਓਵਰ ਅ ਪੀਰੀਅਡ ਆਫ ਟਾਈਮ ਜਦੋਂ ਫਿਰ ਇਹਦਾ ਕਬਜ਼ਾ ਜਿਹੜਾ ਕੰਟਰੋਲ ਸੀ ਉਹ ਬਾਦਲ ਪਰਿਵਾਰ ਦੇ ਕੋਲ ਆ ਗਿਆ ਜਿੱਦਣ, ਅਤੇ ਫਿਰ ਇਹ ਪਰਿਵਾਰਵਾਦ ਦੇ ਨਾਲ ਕਨੈਕਟ ਹੋ ਗਈ। ਫਿਰ ਉਹਨਾਂ ਨੇ ਸਭ ਕੁਝ ਛਿੱਕੇ 'ਤੇ ਟੰਗ ਕੇ ਪੁਰਾਣੇ ਪੰਥਕ ਅਸੂਲ ਅਤੇ ਇਹਨੂੰ ਤਲਾਂਜਲੀ ਸਾਰੀਆਂ ਅਸੂਲਾਂ ਨੂੰ ਦੇ ਕੇ ਫਿਰ ਉਹਨਾਂ ਨੇ ਜਦੋਂ ਇੱਕ ਟੱਬਰ ਦੀ ਪਾਰਟੀ ਬਣਾਤੀ ਨੰਬਰ ਵਨ। ਔਰ ਮੇਰੇ ਪਿਤਾ ਜੀ ਨੂੰ ਇਹਨਾਂ ਨੇ ਹੀ ਵਾਜ਼ ਅ ਵੈਰੀ ਡਿਜ਼ਰਵਿੰਗ ਪਰਸਨ ਐਂਡ ਉਹਨਾਂ ਨੂੰ ਜਦੋਂ ਇਹਨਾਂ ਨੇ ਬਹੁਤ ਸਾਜਿਸ਼ ਦੇ ਤਹਿਤ ਉਹਨਾਂ ਨੂੰ ਇੱਕ ਕਿਸਮ ਦਾ ਤੋਹੀਨ ਕਰਕੇ ਅਕਾਲੀ ਦਲ 'ਚੋਂ ਬਾਹਰ ਕੀਤਾ ਜੀ, ਉਹ ਵੀ ਰੰਜਿਸ਼ ਮੇਰੇ ਮਨ ਵਿੱਚ ਹੈ। ਲੇਕਿਨ ਹੁਣ ਜਿਹੜਾ ਇਹਨਾਂ ਨੇ ਪਿਛਲੇ 8-10 ਸਾਲ ਤੋਂ ਜਾਂ ਬਲਕਿ 97 ਤੋਂ ਕਹਿ ਦਿਆਂ ਜੋ ਲੁੱਟ ਮਚਾਈ ਹੈ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਹਰ ਟ੍ਰੇਡ 'ਤੇ ਕਬਜ਼ਾ ਕਰ ਲਿਆ, ਜੇ ਆਪਾਂ ਟਰਾਂਸਪੋਰਟ ਦੀ ਗੱਲ ਕਰੀਏ, ਗੈਰ ਕਾਨੂੰਨੀ ਰੇਤ ਖੁਦਾਈ, ਰੀਅਲ ਇਸਟੇਟ, ਕੇਬਲ ਨੈਟਵਰਕ ਦਾ ਟ੍ਰੇਡ, ਹੋਟੇਲ ਬਣ ਰਹੇ ਨੇ, ਮਤਲਬ ਇੰਨੀ ਬੇਸ਼ਰਮੀ ਦੇ ਨਾਲ ਪੰਜਾਬ ਨੂੰ ਲੁੱਟਿਆ ਔਰ ਪੰਜਾਬ ਤਬਾਹੀ ਦੇ ਕੰਢੇ 'ਤੇ ਖੜ੍ਹਾ ਹੋ ਗਿਆ। ਲੇਕਿਨ ਇਹ ਟੱਬਰ ਜਿਹੜਾ ਵਾ ਇਹ ਹਜ਼ਾਰਾਂ ਕਰੋੜਾਂ ਦਾ ਮਾਲਕ ਬਣ ਗਿਆ, ਦੇਰਫੋਰ ਆਈ ਹੈਵ ਟੂ ਅਟੈਕ ਦਮ। ਤੁਸੀਂ ਇਹਨਾਂ 'ਤੇ ਕਾਫੀ ਅਟੈਕ ਕਰਦੇ ਰਹੇ, ਬਿਆਨ ਦਿੰਦੇ ਰਹਿੰਦੇ ਜੀ, ਇਹਦੇ ਕਰਕੇ ਕੋਈ ਤੁਹਾਨੂੰ ਪਰਸਨਲੀ ਕੋਈ ਦਿੱਕਤ ਵੀ ਆਈ ਤੁਹਾਨੂੰ? ਪਰਸਨਲੀ ਮੇਰੇ ਇਹਨਾਂ ਨੇ ਇਹ ਵੀ ਕੋਈ ਮੌਕਾ ਨਹੀਂ ਛੱਡਦੇ, ਮਤਲਬ ਇਹਨਾਂ ਨੇ ਜਦੋਂ ਮੈਂ MLA ਬਣਿਆ ਸੀਗਾ 2008 ਤੋਂ, ਜਿੱਦਣ ਮੈਂ ਵਿਧਾਨ ਸਭਾ ਦੇ ਅੰਦਰ ਪਹਿਲਾਂ ਆਪਣੀ ਤਕਰੀਰ ਕੀਤੀ, ਤਾਂ ਉਦਣ ਤੋਂ ਮੇਰੇ ਖਿਲਾਫ਼ ਇਹਨਾਂ ਨੇ ਫਿਰ ਜਿਹੜਾ ਇੱਕ ਬਦਲਾਖੋਰੀ ਦੀ ਵਿਉਂਤਬੰਦੀ ਦੇ ਨਾਲ ਮੇਰੇ 'ਤੇ ਕਾਰਵਾਈ ਸ਼ੁਰੂ। ਮੇਰੇ ਖਿਲਾਫ਼ 6 FIRs ਦਰਜ ਨੇ ਜੀ, ਔਰ ਇੱਕ ਤਾਂ FIR ਇਸ ਤਰ੍ਹਾਂ ਦੀ ਜਿਹੜੀ 2008 FIR ਨੰਬਰ 54 ਸੁਭਾਨਪੁਰ ਪੁਲਿਸ ਸਟੇਸ਼ਨ ਕਪੂਰਥਲਾ, ਇੱਕ ਟਰੱਕ ਡਰਾਈਵਰ ਕੋਲ ਬਿਆਨ ਲੈ ਕੇ ਮੇਰੇ 'ਤੇ FIR ਦਰਜ ਕੀਤੀ, ਕਹਿੰਦੇ 6,000 ਰੁਪਏ ਦੀ ਟਰੱਕ ਦੀ ਤਰਪਾਲ ਚੋਰੀ ਕਰ ਲਈ ਹੈ। ਇਟ ਸਟਾਰਟਡ ਫਰੋਮ ਦੇਅਰ, ਓਕੇ, ਐਂਡ ਕੈਪਟ ਔਨ ਗੋਇੰਗ ਐਂਡ ਗੋਇੰਗ। 6 FIRs ਆ ਜਿਹੜੀ ਮੋਸਟ ਆਫ ਦੈਮ ਹੈਵ ਆਈਦਰ ਬੀਨ ਕੋਸਟ ਬਾਈ ਦੀ ਹਾਈ ਕੋਰਟ ਜਾਂ ਦੇ ਹੈ ਫੋਲਨ ਫਲੈਟ, ਆਪਣੇ ਵਜ਼ਨ ਦੇ ਨਾਲ ਹੀ ਡਿੱਗ ਗਈਆਂ, ਉਹ 'ਚ ਕੋਈ ਜ਼ੋਰ ਨਹੀਂ ਸੀਗਾ। ਅਤੇ ਇੱਕ ਇਹਨਾਂ ਨੇ, ਤੁਹਾਨੂੰ ਯਾਦ ਹੋਣਾ ਕਿ 2011 ਦੇ ਵਿੱਚ ਸ਼ੰਭੂ ਬੈਰੀਅਰ ਦੇ ਲਾਗੇ ਕੋਈ ਹਵਾਲੇ ਦੇ ਪੈਸੇ ਮਿਲ ਗਏ ਸੀ 3,64,00,000। ਫਿਰ ਇਹਨਾਂ ਦਾ ਜਿਹੜਾ ਚੈਨਲ ਹੈ ਮਾਊਥ ਪੀਸ, ਉਹਨੇ ਫਿਰ 48 ਘੰਟੇ ਹੋਰ ਕੋਈ ਕੰਮ ਨਹੀਂ ਕੀਤਾ, ਖਹਿਰੇ ਨੂੰ ਝਟਕਾ, ਖਹਿਰੇ ਨੂੰ ਝਟਕਾ। ਦੇ ਲੀਵ ਨੋ ਓਪਰਚੁਨਿਟੀ ਟੂ ਡੀਫੇਮ ਮੀ, ਟੂ ਡਿਸਟਰੋਏ ਮਾਈ ਪੋਲੀਟੀਕਲ ਕਰੀਅਰ। ਔਰ ਫਿਰ ਦੋ ਦਿਨ ਬਾਅਦ ਉਦੋਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਪਿਆ ਕਿ ਨਹੀਂ, ਜਿਹਦੇ ਸੁਖਪਾਲ ਸਿੰਘ ਖੇਰੇ ਦੇ ਪੈਸੇ ਨਹੀਂ ਗਏ। ਫਿਰ ਮੇਰੇ ਖਿਲਾਫ਼ ਡੈਫਮੇਸ਼ਨ ਕੇਸ ਹੋਇਆ ਹੋਇਆ ਲੁਧਿਆਣੇ ਦੀ ਅਦਾਲਤ 'ਚ। ਫਿਰ ਪਿੱਛੇ ਇਹਨਾਂ ਨੇ ਜਦੋਂ ਕਿਹਾ ਜੀ ਕਿ ਜਿਹੜੇ ਮਜੀਠੀਏ ਦੇ ਖਿਲਾਫ਼ ਹਵਾਲੇ ਦੀ 70,00,000 ਦੀ ਕੰਪਲੇਂਟ ਮੈਂ ਦਿੱਤੀ ਹੈ ਇਨਫੋਰਸਮੈਂਟ ਡਾਇਰੈਕਟਰੇਟ ਨੂੰ, ਆਖੇ ਜੀ ਇਹਦੇ 'ਚ ਇਹਨਾਂ ਨੇ ਸਰਕਾਰੀ ਰਿਕਾਰਡ ਨਾਲ ਫਜਿੰਗ ਕੀਤੀ ਆ, ਛੇੜਛਾੜ ਕੀਤੀ ਆ, ਉਹਦੀ ਕੋਈ ਇਨਕੁਆਇਰੀ ਲਾਤੀ SSP ਸੰਗਰੂਰ ਨੂੰ, ਉਹ 5 ਮਹੀਨੇ ਹੋ ਗਏ ਉਸ ਇਨਕੁਆਇਰੀ ਅੱਗੇ ਵਧੀ ਨਹੀਂ। ਇਸੇ ਤਰ੍ਹਾਂ ਹੀ ਆ ਜਿਹੜਾ ਹੁਣ ਨਸ਼ਿਆਂ ਦਾ ਜਿਹੜਾ ਇਹਨਾਂ ਨੇ ਮੇਰਾ ਜੀ ਜੋੜਿਆ, ਇਹ ਸਭ ਇਹ ਇੱਕ ਸੋਚੀ ਸਮਝੀ ਸਾਜਿਸ਼ ਦੇ ਤਹਿਤ, ਕਿ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਖਿਲਾਫ਼ ਕੋਈ ਬੋਲੇ, ਕਿਉਂਕਿ ਬਹੁਤ ਸਾਰੇ ਪੋਲੀਟੀਕਲ ਆਗੂ ਉਹਨਾਂ ਨਾਲ ਹੈਂਡਸ਼ੇਕ 'ਚ ਨੇ, ਇੱਧਰੋਂ ਉੱਧਰੋਂ ਕਰਕੇ ਰਲੇ ਮਿਲੇ ਨੇ ਸਾਰੇ। ਕੀ ਜੇ ਤੁਸੀਂ ਕਹਿ ਰਹੇ ਜੀ ਵੀ ਬਹੁਤ ਸਾਰੇ ਪੋਲੀਟੀਕਲ ਲੀਡਰ ਜਿਹੜੇ ਆ ਇਹਨਾਂ ਨਾਲ ਰਲੇ ਮਿਲੇ, ਇਹਨਾਂ 'ਚ ਕੋਈ ਕਾਂਗਰਸ ਲੀਡਰ ਵੀ ਸ਼ਾਮਿਲ ਹੈ? ਹੈਗੇ ਨੇ ਕਾਂਗਰਸ ਦੇ, ਆਈ ਵਿਲ ਨੋਟ ਨੇਮ ਦੈਮ ਓਵਰ ਹੇਅਰ ਔਨ ਦਾ TV, ਲੇਕਿਨ ਬਹੁਤ ਸਾਰੇ ਨੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਇਹਨਾਂ ਨੇ ਮੈਨੀਪੁਲੇਟ ਕੀਤਾ ਹੋਇਆ। ਇਸ ਲਈ ਜਦੋਂ ਆਪਾਂ, ਤੁਸੀਂ ਤਾਂ ਜਾਣੇ ਜਾਂਦੇ ਬੜੇ ਵਿਵਾਕ ਬਿਆਨ ਦੇਣ ਵਾਸਤੇ, ਤੇ ਅੱਜ ਕਿਉਂ ਨਾਂ ਲੈਣ ਤੋਂ ਚੁੱਕੀ ਜੇ? ਸਮਾਂ ਹੁਣ ਤੇ ਮੈਂ ਜ਼ਰੂਰ ਦੱਸੂਗਾ ਇਹੋ ਜੀ ਗੱਲ ਨਹੀਂ, ਮੈਂ ਆਈ ਵਿਲ ਡੈਫੀਨੇਟਲੀ ਐਕਸਪੋਜ਼ ਦੀਸ ਸੋਰਟ ਆਫ ਲੀਡਰਸ ਜਿਹੜੇ ਲੋਕ ਡਬਲ ਗੇਮ ਖੇਡਦੇ ਨੇ, ਉਹ ਸਮਾਂ ਆ ਲੈਣ ਦਿਓ, ਆਈ ਵਿਲ ਡੈਫੀਨੇਟਲੀ ਐਕਸਪੋਜ਼ ਇਟ। ਲੇਕਿਨ ਜਿਹੜੇ ਲੋਕ ਇਹਨਾਂ ਦੇ ਫਿਰ ਕਾਬੂ 'ਚ ਨਹੀਂ ਆਉਂਦੇ, ਉਹਨਾਂ ਨੂੰ ਫਿਰ ਧੱਕੇਸ਼ਾਹੀ, ਡਰਾਉਣਾ, ਧਮਕਾਉਣਾ, ਇਹ ਇਹਨਾਂ ਦੀ ਪੁਰਾਣੀ ਫਿਤਰਤ ਆ। 2007 ਦੇ ਵਿੱਚ ਜਦੋਂ ਤੁਸੀਂ ਚੋਣ ਜਿੱਤੇ ਸੀਗੇ, ਉਦੋਂ ਤੁਸੀਂ ਇੱਕ ਬਹੁਤ ਅਕਾਲੀ ਦਲ ਦੇ ਵੱਡੇ ਦਿੱਗਜ ਲੀਡਰ ਬੀਬੀ ਜਗੀਰ ਕੌਰ ਨੂੰ ਹਰਾਇਆ ਸੀ। ਹਾਂਜੀ, 2012 'ਚ ਕੀ ਗੱਲ ਹੋ ਗਈ, ਹਾਰ ਕਿਉਂ ਗਏ? ਸਭ ਤੋਂ ਵੱਡੀ ਜਿਹੜੀ, ਪਹਿਲਾਂ ਮੈਂ ਇੱਕ ਜ਼ਿਕਰ ਕੀਤਾ ਸੀਗਾ ਕਿ ਨਾ ਖੁਸ਼ਾਮਦ ਅਤੇ ਇੱਕ ਮੇਰੇ ਕੋਲ ਸਰਮਾਇਆ ਨਹੀਂ ਗਾ। ਅੱਜ ਦੇ ਲੀਡਰਾਂ ਕੋਲ ਸਰਮਾਇਆ ਬਹੁਤ ਹੈ। ਜਿਹੜੀ ਬੀਬੀ ਜਗੀਰ ਕੌਰ ਹੈ, ਸ਼ੀ ਇਜ਼ ਉਹਨਾਂ ਦੇ ਕੋਲ ਇੱਕ ਡੇਰਾ ਨਾ ਜਿਹੜਾ ਜੀ, ਇਟਸ ਅਨਆਡਿਟਿਡ ਫੰਡਸ, ਹਜ਼ਾਰਾਂ ਲੱਖਾਂ ਕਰੋੜਾਂ ਰੁਪਏ ਜਿਹੜਾ ਉਹਦਾ ਕੋਈ ਆਡਿਟ ਨਹੀਂ, ਕੁਛ ਨਹੀਂ ਗਾ। ਔਰ ਮੇਰੀ ਇਲੈਕਸ਼ਨ ਵਿੱਚ ਸਾਰੇ ਫਿਰ ਰਲਦੇ ਨੇ, ਫਿਰ ਮਜੀਠੀਆ ਵੀ ਆਉਂਦਾ, ਫਿਰ ਸੁਖਬੀਰ ਵੀ ਰਿਸੋਰਸਿਸ ਆਏ। ਔਲਦੋ ਹਾਰ ਤਾਂ ਹਾਰ ਆ, ਮੈਂ ਉਹਦਾ ਕੋਈ ਨਹੀਂ ਕਹਿ ਸਕਦਾ, ਲੇਕਿਨ ਬਹੁਤ ਵੱਡੇ ਪੈਮਾਨੇ 'ਤੇ ਮੇਰੇ ਹਲਕੇ ਦੇ ਵਿੱਚ ਪੈਸਾ, ਜੇ ਮੈਂ ਕਹਿ ਦਿਆਂ 5,000-5,000, 10,000-10,000 ਫੀ ਵੋਟਰ ਨੂੰ, ਦੈਨ ਡੈਫੀਨੇਟਲੀ ਉਹਦਾ ਇਨਫਲੂਐਂਸ ਤਾਂ ਹੁੰਦਾ। 15 ਕੁ ਸਾਲ ਪਹਿਲਾਂ ਬੀਬੀ ਜਗੀਰ ਕੌਰ ਦੀ ਬੇਟੀ ਦੀ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀਗੀ। ਹਾਂਜੀ, ਇਹ ਕਿਹਾ ਜਾਂਦਾ ਵੀ ਜੇ ਤੁਸੀਂ ਉਹ ਮੁੱਦਾ ਨਾ ਚੁੱਕਦੇ, ਹਾਂਜੀ ਸਾਰਿਆਂ ਨੂੰ ਪਤਾ ਹੀ ਆ ਸ਼ਾਇਦ ਮੁੱਦਾ ਤੁਸੀਂ ਚੁੱਕਿਆ ਸੀ, ਚੁਕਵਾਇਆ ਸੀ, ਜੇ ਮੁੱਦਾ ਨਾ ਚੁੱਕਦੇ ਤਾਂ ਉਹ ਗੱਲ ਠੱਪੀ ਰਹਿ ਜਾਣੀ ਸੀਗੀ। ਕੀ ਠੀਕ ਹੈ? ਨਹੀਂ, ਕਿਉਂ ਨਾ ਚੁੱਕਦੇ ਜੀ? ਇੱਕ ਆਦਮੀ ਜਿਹੜੇ ਗਰੀਬ ਆਦਮੀ ਸੀਗੇ, ਕਮਲਜੀਤ ਸਿੰਘ ਜਿਹੜਾ ਕੰਪਲੇਨੈਂਟ ਸੀਗਾ, ਜਿਹੜਾ ਇਹਦੇ ਲੜਕੀ ਦੇ ਨਾਲ ਉਹਦੇ ਤੁਲਕਾ ਸੀਗੇ,
ਉਹਦੀ ਸਾਰੀ ਫੈਮਲੀ ਨੂੰ ਇਹਨਾਂ ਨੇ ਵਿਕਟਮਾਈਜ਼ ਕੀਤਾ। ਉਹ ਲੜਕੀ ਮਰ ਗਈ, ਉਸ ਲੜਕੀ ਦਾ ਪੋਸਟਮਾਰਟਮ ਨਹੀਂ ਕਰਾਇਆ, ਉਹਦਾ ਸੰਸਕਾਰ ਜਿਹੜਾ ਸੀਗਾ ਉਹ ਸਵੇਰੇ 7:30-8 ਵਜੇ ਮੁੱਖ ਮੰਤਰੀ ਫਲਾਈ ਡਾਊਨ ਕਰਦੇ ਨੇ ਚੰਡੀਗੜ੍ਹ ਤੋਂ ਜਾ ਕੇ, ਕਿਉਂਕਿ SGPC ਦੀ ਪ੍ਰੈਜ਼ੀਡੈਂਟ ਸੀ, ਆਪਣੀ ਨਿਗਰਾਨੀ ਦੇ ਵਿੱਚ ਉਹਨਾਂ ਨੇ ਉਹਦਾ ਅੰਤਿਮ ਸੰਸਕਾਰ ਕਰਾ ਕੇ ਸਾਰਾ ਜਿਹੜਾ ਅੰਗੀਠਾ ਸੀਗਾ ਉਹ ਉਸਨੂੰ ਪੋਚਾ ਮਰਵਾ ਦਿੱਤਾ। ਵਾਜ ਦੈਟ ਨੋਟ ਇਲੀਗਲ? ਔਰ ਜੇ ਮੇਰੇ ਕੋਲ ਗਰੀਬ ਆਦਮੀ ਕੋਲ ਚੱਲ ਕੇ ਆਉਂਦਾ ਕਿ ਤੁਸੀਂ ਸਾਡੀ ਮਦਦ ਕਰੋ ਤਾਂ ਮੈਂ ਕਿਉਂ ਨਾ ਕਰਾਂ? ਹੁਣ ਕੇਸ ਕਿੱਥੇ ਖੜਾ ਵਾ? ਉਹਦੇ 'ਚ ਇਹਨਾਂ ਨੂੰ ਸਜ਼ਾ ਹੋਈ ਜੀ, 5 ਸਾਲ ਦੀ ਕੈਦ ਆ, ਐਂਡ ਅਪੀਲ ਇਹਨਾਂ ਨੇ ਫਾਈਲ ਕੀਤੀ ਹੋਈ ਹਾਈਕੋਰਟ ਦੇ ਵਿੱਚ, ਅਪੀਲ ਪੈਂਡਿੰਗ ਆ ਜੀ। ਅਕਾਲੀ ਭਾਜਪਾ ਸਰਕਾਰ ਨੂੰ ਸੁਖਪਾਲ, ਅੱਜ ਇਹਨਾਂ ਦਿਨਾਂ 'ਚ 8 ਸਾਲ ਹੋ ਗਏ ਆ, ਦੂਜੀ ਟੈਨਿਊਰ ਦੇ ਵੀ 3 ਸਾਲ ਪੂਰੇ ਹੋ ਗਏ ਆ, ਜੇ ਇਹਨਾਂ ਨੂੰ ਤੁਸੀਂ ਕਾਰਗੁਜ਼ਾਰੀ 'ਤੇ ਟਿੱਪਣੀ ਕਰਨੀ ਹੋਵੇ ਤਾਂ ਕੀ ਕਹੋਗੇ? ਇਹਦੇ ਨਾਲ ਭੈੜੀ ਸਰਕਾਰ ਕੋਈ ਨਹੀਂ ਜੀ, ਇੰਨਾ ਤਾਨਾਸ਼ਾਹ, ਇੰਨਾ ਇਹਨਾਂ ਨੇ ਜਬਰ ਅਤੇ ਇੰਨਾ ਜ਼ੁਲਮ ਕੀਤਾ। ਔਰ ਜਿਹੜਾ ਪੰਜਾਬ ਸਾਡਾ ਨੰਬਰ 1 ਦਾ ਸੂਬਾ ਸੀਗਾ ਕਿਸੇ ਵਕਤ, ਸਾਡਾ ਸਿਰਮੌਰ ਸੂਬਾ ਹਿੰਦੁਸਤਾਨ ਦਾ, ਉਹਦੇ 'ਚ ਕਾਣ ਹੀ ਕਾਣ, ਸਾਰੇ ਪਾਸੇ ਕਾਣ ਕੀਤਾ ਇਹਨਾਂ ਨੇ, ਇਹਦੀ ਵਿੱਤੀ ਹਾਲਤ ਵਿਗਾੜ ਦਿੱਤੀ, ਆਪਣੀ ਅਯਾਸ਼ੀ ਲਈ, ਆਪਣੇ ਹੈਲੀਕਾਪਟਰਾਂ, ਆਪਣੇ ਸਫਰਾਂ ਲਈ, ਆਪਣੀਆਂ ਮਨਮਾਨੀਆਂ ਲਈ ਇਹਨਾਂ ਨੇ ਜਿਸ ਤਰ੍ਹਾਂ ਦਾ ਸਿਕਿਉਰਿਟੀ ਪੈਰਾਫਿਨੀਲੀਆ ਬਣਾਇਆ ਇਹਨਾਂ ਨੇ, ਇਹਦੀ ਤਬਾਹੀ ਕੀਤੀ ਆ। ਔਰ ਜੇ ਆਪਾਂ ਕਹੀਏ, ਅਗਰ ਇਹ ਆਪ ਵੀ ਜ਼ਿੰਮੇਦਾਰ ਸੀਗੇ, ਜੇ ਆਪਾਂ ਜ਼ਿੰਮੇਦਾਰਾਂ ਦੀ ਗੱਲ ਕਰਦੀਏ ਤਾਂ ਮੇਰੇ ਖਿਆਲ ਜਿੱਡਾ ਵੱਡਾ ਕਰਜ਼ਾ ਅੱਜ ਪੰਜਾਬ ਦੀ ਕਿਸਾਨੀ 'ਤੇ, ਐਗਰੇਰੀਅਨ ਇਕੋਨਮੀ ਇਜ਼ ਔਨ ਇਨ ਡੋਲ ਡਰਮਸ, ਪੰਜਾਬ ਦੀ ਆਰਥਿਕਤਾ 1,20,000 ਕਰੋੜ ਦਾ ਕਰਜ਼ਾ, ਬੇਰੁਜ਼ਗਾਰੀ ਸਿਖਰਾਂ ਦੇ ਉੱਤੇ, ਹੈਲਥ ਐਜੂਕੇਸ਼ਨ ਟੋਟਲ ਡਿਲੈਪੀਡੇਟਡ ਜ਼ੀਰੋ। ਤੁਸੀਂ ਇਹ ਬੜੇ ਸਵੀਪਿੰਗ ਇਲਜ਼ਾਮ ਲਾ ਰਹੇ ਜੇ ਅਕਾਲੀ ਭਾਜਪਾ ਸਰਕਾਰ ਦੇ, ਤੁਹਾਨੂੰ ਲੱਗਦਾ ਵੀ ਇਹੋ ਜਿਹੇ ਇਲਜ਼ਾਮ ਸ਼ਾਇਦ ਕਾਂਗਰਸ ਸਰਕਾਰ 'ਤੇ ਵੀ ਲੱਗ ਸਕਦੇ ਜਦੋਂ ਕਾਂਗਰਸ ਦੀ ਸਰਕਾਰ ਸੀ? ਤੁਸੀਂ ਬੜਾ ਅੱਛਾ ਪੁਆਇੰਟ ਆਊਟ ਕੀਤਾ, ਵੈਸੇ ਮੈਂ ਇੱਥੇ ਆਉਣਾ ਚਾਹੁੰਦਾ ਸੀਗਾ ਜੀ। ਇਹ ਜਿਹੜਾ ਪੰਜਾਬ ਦਾ ਸਾਰਾ ਨੁਕਸਾਨ ਹੋਇਆ ਨਾ, ਇਹਦੇ ਵਿੱਚ ਸਾਰੀ ਪੋਲੀਟੀਕਲ ਜਮਾਤ ਜ਼ਿੰਮੇਵਾਰ ਹੈ ਜੀ। ਅਕਾਲੀ ਇਸ ਕਰਕੇ ਕਹਿ ਰਹੇ ਕਿ ਬਾਦਲ ਨੂੰ 5 ਵਾਰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ ਇਹਨੂੰ, ਇਹ ਸਭ ਤੋਂ ਜ਼ਿਆਦਾ ਅਗਰ ਕੋਈ ਜ਼ਿੰਮੇਵਾਰ ਹੈ ਤਾਂ ਇੱਕ ਵਿਅਕਤੀ ਹੈ ਟੂ ਸਿੰਗਲ ਆਊਟ, ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਹੈ। ਲੇਕਿਨ ਜਿਹੜੇ ਉਹਨਾਂ ਤੋਂ ਪਿੱਛੇ ਸਾਡੇ ਵਾਲੇ ਵੀ ਮੁੱਖ ਮੰਤਰੀ ਰਹੇ ਹੋਣਗੇ, ਉਹਦੇ 'ਚ ਕਿਸੇ ਨੇ ਨਾ ਜੀ ਭਵਿੱਖ ਦੀ ਪਲੈਨਿੰਗ ਨਹੀਂ ਕੀਤੀ ਕਿ ਅਸੀਂ ਪੰਜਾਬ ਨੂੰ, ਤੁਸੀਂ 18 ਸਾਲ ਉਸੇ ਪਾਰਟੀ ਦਾ ਹਿੱਸਾ ਰਹੇ ਜਿਹੜੇ ਤੁਸੀਂ ਕਹਿੰਦੇ ਜੇ ਜ਼ਿੰਮੇਵਾਰ ਹੈ ਪੰਜਾਬ ਵਾਸਤੇ, ਕੀ ਕਰ ਸਕਦੇ ਹਾਂ? ਯੂ ਨੋ ਸਮਟਾਈਮਸ ਯੂ ਹੈਵ ਟੂ ਸਟੇ ਇਨ ਅ ਪਾਰਟੀ, ਯੂ ਹੈਵ ਟੂ ਯੂ ਨੋ ਐਡਹਰ ਟੂ ਦਾ ਪ੍ਰਿੰਸੀਪਲਸ ਐਂਡ ਦੇਅਰ ਡਿਸਿਪਲਿਨ। ਲੇਕਿਨ ਮੈਂ ਜਿਹੜੀ ਗੱਲ ਆਪਾਂ ਡਿਸਕਸ ਕਰ ਰਹੇ ਹਾਂ ਜੀ, ਮੈਂ ਕਹਿੰਦਾ ਵਾਂ ਕਿ ਕਿਸੇ ਵੀ ਪੋਲੀਟੀਕਲ ਆਗੂ ਨੇ ਦੂਰਅੰਦੇਸ਼ੀ ਨਹੀਂ ਦਿਖਾਈ। ਹਰ ਪੋਲੀਟੀਕਲ ਪਾਰਟੀ, ਹਰ ਆਗੂ 5 ਸਾਲ ਦੀ ਚੋਣ ਦੀ ਪਲੈਨਿੰਗ ਕਰਦਾ ਕਿ ਆਹ ਇਲੈਕਸ਼ਨ ਮੈਂ ਕਿੱਦਾਂ ਕਰਨੀ, ਜਿੱਤਣੀ ਆ ਅਤੇ ਅਗਲੀ ਇਲੈਕਸ਼ਨ ਵਾਸਤੇ ਆਪਣੀ ਤਿਆਰੀ ਕਿੱਦਾਂ ਕਰਨੀ ਆ। ਕਿਸੇ ਨੇ ਸਟੇਟਸਮੈਨਸ਼ਿਪ ਨਹੀਂ ਦਿਖਾਈ ਜੀ, ਜਿੱਦਾਂ ਕਿਸੇ ਵਕਤ ਸਾਡੇ ਪੁਰਾਣੇ ਆਗੂ ਹੋਇਆ ਕਰਦੇ ਸੀਗੇ, ਜਿੱਦਾਂ ਮੈਂ ਨਾਮ ਲਿਆ ਮਾਸਟਰ ਤਾਰਾ ਸਿੰਘ, ਪ੍ਰਤਾਪ ਸਿੰਘ ਖਹਿਰੋਂ, ਉਹ ਲੋਕ ਜਿਹੜੇ ਸੀਗੇ ਉੱਥੇ ਗਿਆਰਾਂ ਨੂੰ ਕਾਫੀ ਯਾਦ ਕਰਦੇ, ਦੂਰਅੰਦੇਸ਼ ਜਿਹੜੇ ਲੋਕ ਦਰਿਆਵਾਂ ਨੂੰ ਬੰਨ ਲਾਉਂਦੇ ਸੀ, ਜਿਹੜੇ ਯੂਨੀਵਰਸਿਟੀਆਂ ਬਣਾਉਂਦੇ ਸੀ, ਜਿਹੜੇ ਡੈਮ ਬਣਾਉਂਦੇ ਸੀਗੇ ਜੀ, ਹੁਣ ਸਾਰੇ ਆਗੂ ਨੇ ਜਿਹੜੇ ਇਹ ਸਿਰਫ 5 ਸਾਲ ਦੀ ਇਲੈਕਸ਼ਨ ਦਾ ਪ੍ਰੋਸੈਸ ਇਹਨਾਂ ਦੇ ਦਿਮਾਗ 'ਚ ਹੈ, ਅਤੇ ਸੱਤਾ ਕਿੱਦਾਂ ਕਰਨੀ ਹਾਸਿਲ, ਅਤੇ ਸੱਤਾ ਤੋਂ ਬਾਅਦ ਸਰਮਾਇਆ ਕਿੱਦਾਂ ਇਕੱਠਾ ਕਰਨਾ। ਯੂ ਜਸਟ ਟੈਲ ਮੀ, ਇੱਕ ਉਦਾਹਰਣ ਦਿੰਦਾ ਕਿ ਪੰਜਾਬ ਦਾ ਕਿਸੇ ਨੇ ਪਲਾਨ ਕੀਤਾ 1.5 ਦਿਨ ਪੰਜਾਬ 'ਚ ਬਾਰਿਸ਼ ਪੈ ਜੇ, ਅਗਰ ਤੁਸੀਂ ਇਹਦੀ ਏਰੀਅਲ ਵਿਊ ਲਵੋ ਹੈਲੀਕਾਪਟਰ ਜਾਂ ਜਹਾਜ਼ ਤੋਂ, ਇੱਕ ਛੋਟਾ ਛੱਪੜ ਲੱਗਦਾ ਪੰਜਾਬ। ਕਿਸੇ ਨੇ ਇਹ ਵੀ ਨਹੀਂ ਧਿਆਨ ਕੀਤਾ ਕਿ ਅਸੀਂ ਇਹਦਾ ਕੋਈ ਡਰੇਨੇਜ ਸਿਸਟਮ ਤਿਆਰ ਕਰਨਾ। ਸ਼ਹਿਰਾਂ ਵਿੱਚ ਪਾਣੀ ਖੜਾ ਹੁੰਦਾ ਜੀ, ਜਲੰਧਰ, ਪਟਿਆਲਾ, ਬਠਿੰਡਾ, ਅੰਮ੍ਰਿਤਸਰ ਅਤੇ ਲੁਧਿਆਣੇ ਦੇ ਵਿੱਚ, ਮੈਂ ਪਿੰਡਾਂ ਦੀ ਤਾਂ ਗੱਲ ਹੀ ਛੱਡ ਦਿਓ ਜੀ। ਇਟ ਓਨਲੀ ਸ਼ੋਜ਼ ਕਿ ਕਿਸੇ ਨੇ ਭਵਿੱਖ ਦੀ, ਜਿੱਦਾਂ ਬਾਹਰਲੇ ਮੁਲਕਾਂ 'ਚ ਪਲਾਨ ਕਰਦੇ ਨੇ 20 ਈਅਰਸ ਅਹੈਡ 50 ਈਅਰਸ ਅਹੈਡ, ਇੱਥੇ ਕੁਛ ਨਹੀਂ। ਇਸ ਲਈ ਸਾਡੇ ਸੂਬੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਔਰ ਸਾਡੀ ਅਫਸਰਸ਼ਾਹੀ ਵੀ ਓਨੀ ਮਾੜੀ ਆ, ਸਾਰੀ ਬਿਊਰੋਕਰੇਸੀ, ਸਾਰੀ ਪੁਲਿਸ। 2017 ਦੀਆਂ ਚੋਣਾਂ 'ਚ ਤੁਹਾਨੂੰ ਕੀ ਲੱਗਦਾ ਵੀ ਮੁੱਖ ਮੁਕਾਬਲਾ ਕਿਹੜੀ ਕਿਹੜੀਆਂ ਪਾਰਟੀ ਦੇ ਹੋਊ? ਤੁਹਾਡੇ ਕੋਲ ਇਸ ਵੇਲੇ ਕਾਂਗਰਸ ਵੀ ਆ, ਅਕਾਲੀ ਦਲ ਵੀ ਆ, ਭਾਜਪਾ ਵੀ ਆ, ਆਮ ਆਦਮੀ ਪਾਰਟੀ ਵੀ ਆ? ਆਏ ਸੀ ਇਹ ਟ੍ਰਾਇੰਗੂਲਰ ਫਾਈਟ 'ਚ, ਤਿਕੋਣੀ ਲੜਾਈ ਦਾ ਜੀ ਆਸਾਰ ਬਣੇ ਹੋਏ ਨੇ। ਕੱਲ੍ਹ ਨੂੰ ਕੀ ਹੋ ਜਾਂਦਾ, 6 ਮਹੀਨਿਆਂ 8 ਮਹੀਨਿਆਂ ਬਾਅਦ ਜਾਂ ਸਾਲ ਬਾਅਦ, ਆਈ ਕੈਨੋਟ ਸੇ। ਲੇਕਿਨ ਅੱਜ ਦੀ ਡੇਟ ਵਿੱਚ ਜਿਸ ਤਰ੍ਹਾਂ ਨਾਲ ਪਾਰਲੀਮੈਂਟ ਵਿੱਚ 3 ਧਿਰਾਂ ਭਿੜੀਆਂ ਸੀਗੀਆਂ, ਔਰ ਉਸ ਤਰ੍ਹਾਂ ਦੀ ਸਾਨੂੰ ਟ੍ਰਾਇੰਗੂਲਰ ਫਾਈਟ ਜਿਹੜੀ ਉਹ ਨਜ਼ਰ ਆ ਰਹੀ ਹੈ। ਇਸ ਵੇਲੇ ਕਾਂਗਰਸ ਪਾਰਟੀ ਦਾ ਦਿੱਲੀ ਦੇ ਵਿੱਚ ਕਾਫੀ ਉਹਦੀ ਬੁਰੀ ਹਾਲਤ ਆ। ਹਾਂਜੀ, ਜੇ ਪਾਰਟੀ ਨੇ ਦੁਬਾਰਾ ਖੜ੍ਹੇ ਹੋਣਾ ਹੋਵੇ ਤਾਂ ਤੁਹਾਨੂੰ ਕੀ ਲੱਗਦਾ ਕੀ ਕਰਨ ਦੀ ਲੋੜ ਹੈ? ਮੇਰਾ ਖਿਆਲ ਤਾਂ ਜੋ ਕੁਛ ਨਾ ਸਿਰਫ ਦਿੱਲੀ ਬਲਕਿ ਲੋਕ ਸਭਾ ਦੀ ਇਲੈਕਸ਼ਨਸ ਹੋਇਆ ਵਾ, ਦੇ ਹੈਵ ਟੂ ਟੇਕ ਰੈਵੋਲਿਊਸ਼ਨਰੀ ਸਟੈਪਸ। ਨੂੰ ਇੱਕ ਹੁੰਦਾ ਨਾ ਪੀਸਮੀਲ ਸਟੈਪਸ ਕਿ ਛੋਟੇ ਜਿਹੇ ਫੈਸਲੇ ਕਰ ਲਏ, ਛੋਟੇ ਫੈਸਲੇ ਕਰ ਲਏ, ਉਹਦੇ ਨਾਲ ਨਹੀਂ ਹੈਗਾ। ਇਹਨਾਂ ਨੂੰ ਅੱਜ ਦੇ ਏਜੰਡੇ ਦੇ ਮੁਤਾਬਿਕ ਆਪਣੇ ਆਪ ਨੂੰ ਗੇਅਰ ਅਪ ਕਰਨਾ ਪਵੇਗਾ, ਔਰ ਭਾਰੀ ਤਬਦੀਲੀਆਂ ਨਾ ਸਿਰਫ ਲੀਡਰਸ਼ਿਪ ਦੇ ਵਿੱਚ ਬਲਕਿ ਸੋਚ ਵਿੱਚ ਵੀ, ਆਪਣੀ ਆਪਣੀ ਜਿਹੜੀ ਉਹਨਾਂ ਦੀ ਨੀਤੀ ਹੈ, ਕਿਸ ਤਰ੍ਹਾਂ ਲੋਕਾਂ ਨੂੰ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦੇ ਨਾਲ, ਬਹੁਤ ਕੁਛ ਬਦਲਣ ਦੀ ਲੋੜ ਹੈ। ਐਂਡ ਆਈ ਐਮ ਕੁਆਇਟ ਸ਼ੋਰ, ਅਗਰ ਇਹ ਪਾਰਟੀ ਸਭ ਤੋਂ ਵੱਡੀ ਪੁਰਾਣੀ ਪਾਰਟੀ ਹੈ, ਦੇ ਮਸਟ ਬੀ ਥਿੰਕਿੰਗ, ਨੋਟ ਦੈਟ ਆਈ ਐਮ ਇਨ ਟੱਚ ਵਿਦ ਦਿਸ ਥਿੰਕ ਟੈਂਕ, ਲੇਕਿਨ ਉਹ ਕੁਛ ਕਰਦੇ ਹੀ ਹੋਣਗੇ। ਕੁਛ ਉਹ ਟ੍ਰਾਂਜੈਕਸ਼ਨ ਹੋ ਰਹੀ ਆ ਫਰੋਮ ਦੀ ਓਲਡ ਗਾਰਡ ਟੂ ਦੀ ਨਿਊ ਗਾਰਡ, ਬਹੁਤ ਕੁਛ ਹੋ ਰਿਹਾ, ਆਈ ਐਮ ਕੁਆਇਟ ਸ਼ੋਰ ਦੇ ਵਿਲ ਥਿੰਕ। ਇਸੇ ਤਰ੍ਹਾਂ ਹੀ ਜਿਹੜੀ ਪੰਜਾਬ ਦੀ ਤੁਹਾਡੀ ਯੂਨਿਟ ਆ, ਪੰਜਾਬ ਕਾਂਗਰਸ ਆ, ਉਹ ਵੀ ਲੀਰੋ ਲੀਰ ਹੋਈ ਪਈ ਆ। ਸੋ ਤੁਹਾਨੂੰ ਕੀ ਲੱਗਦਾ ਵੀ ਜੇ ਇਹਨੇ ਖੜ੍ਹੇ
ਅਤੇ ਇਹਦੀ ਬਾਗਡੋਰ ਕਿਹਨੂੰ ਦੇਣੀ ਚਾਹੀਦੀ ਆ? ਪ੍ਰਤਾਪ ਸਿੰਘ ਬਾਜਵਾ ਕੋਲ ਰਹਿਣੀ ਚਾਹੀਦੀ ਆ, ਅਮਰਿੰਦਰ ਸਿੰਘ ਨੂੰ ਦੇਣੀ ਚਾਹੀਦੀ ਹੈ, ਜਾਂ ਬਾਗਡੋਰ ਕਿਸੇ ਹੋਰ ਲੀਡਰ ਨੂੰ ਦੇਣੀ ਚਾਹੀਦੀ? ਮੇਰੇ ਕਹਿਣ ਨਾਲ ਤਾਂ ਕੋਈ ਬਾਗਡੋਰ ਨਹੀਂ ਜਾਣੇ ਜੀ ਜੀ ਤੇਰੀ ਰਾਏ ਆਈ ਥਿੰਕ ਇਟ ਸੋਲੀ ਡਿਪੈਂਡਸ ਔਨ ਦ ਹਾਈ ਕਮਾਂਡ ਜੀ। ਮੈਂ ਤਾਂ ਇਹ ਕਹਿੰਦਾ ਕਿ ਅੱਜ ਦੇ ਯੁੱਗ ਵਿੱਚ ਜਿਹੜਾ ਇਹ ਜਿਹੜਾ ਹੁਣ ਯੁੱਗ ਹੈ ਨਾ ਜੀ ਪੋਲੀਟਿਕਸ ਦਾ, ਇਹਦੇ ਵਿੱਚ ਬੇਦਾਗ ਹੋਣਾ ਬਹੁਤ ਜ਼ਰੂਰੀ ਜੀ। ਯੂ ਨੋ ਦੇਰ ਸ਼ੁੱਡ ਨੋਟ ਬੀ ਐਨੀ ਟੇਂਟ ਔਨ ਯੂ। ਕੋਈ ਤੁਸੀਂ ਦਾਗੀ ਹੋ ਤਾਂ ਇਕਦਮ ਲੋਕ ਡਿਸਰਿਗਾਰਡ ਕਰ ਦਿੰਦੇ ਨੇ। ਪੜ੍ਹੇ ਲਿਖਿਆ ਹੋਣਾ, ਬੇਦਾਗ ਹੋਣਾ ਔਰ ਥੋੜ੍ਹਾ ਜਿਹਾ ਫੇਅਰਲੈਸ ਆਗੂ ਹੋਣਾ। ਲੈਟ ਮੀ ਰੀਫੇਅਰ ਮਾਈ ਕੁਐਸਚਨ, ਇਸ ਵੇਲੇ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਕਿਹੜਾ ਬੇਦਾਗ ਲੀਡਰ ਦਿਸਦਾ? ਬਹੁਤ ਹੈਗੇ ਨੇ ਜੀ, ਕੋਈ ਐਸੀ ਗੱਲ ਨਹੀਂ ਗੀ। ਇਫ ਅਗਰ ਉਹ ਅਗਰ ਸਹੀ ਭਾਲ ਕਰਨਗੇ ਤਾਂ ਬਹੁਤ ਅੱਛੇ ਆਗੂ ਹੈਗੇ ਨੇ। ਲੇਕਿਨ ਮੈਂ ਇਸ ਲੀਡਰਸ਼ਿਪ ਵਾਲੀ ਗੱਲ 'ਚ ਨਹੀਂ ਪੈਣਾ ਚਾਹੁੰਦਾ, ਇਹ ਤਾਂ ਪਾਰਟੀ ਹਾਈਕਮਾਂਡ ਨੇ ਫੈਸਲਾ ਲੈਣਾ, ਜਦੋਂ ਲੈਣਗੇ ਦੇਖਾਂਗੇ। ਲੇਕਿਨ ਅਗਰ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਸੀ, ਇਸ ਗੱਲ ਦਾ ਮੈਨੂੰ ਬਹੁਤ ਅਫਸੋਸ ਹੈ ਕਿ ਲੜ ਬਹੁਤ ਰਹੇ ਨੇ। ਇਹ ਸਾਡੀ ਪਾਰਟੀ ਅੱਜ ਟੌਪ ਹੈਵੀ ਨਜ਼ਰ ਆ ਰਹੀ ਆ, ਜਿਹੜੇ ਨਾ ਮਤਲਬ ਵਰਕਰ ਵਿਚਾਰੇ ਥੱਲੇ ਜਿਹੜੇ ਟੌਪ ਹੈਵੀ ਜੀ। 10 ਕੁ ਤਾਂ ਸਾਡੇ ਕੋਲ ਜਿਹੜੇ ਸਾਬਕਾ ਜਾਂ ਮੌਜੂਦਾ PCC ਦੇ ਪ੍ਰਧਾਨ ਨੇ ਜੀ, ਸਾਬਕਾ ਮੁੱਖ ਮੰਤਰੀ ਨੇ, ਸਾਬਕਾ ਕੇਂਦਰੀ ਵਜ਼ੀਰ ਨੇ ਜੀ, ਇਹ ਜਿਹੜੇ ਲੋਕ ਸੀ ਨਾ, ਇਹਨਾਂ ਨੂੰ ਇੰਸਪਾਇਰ ਕਰਨਾ ਚਾਹੀਦਾ ਸੀ ਥੱਲੇ ਰੈਂਕ ਐਂਡ ਫਾਈਲ ਨੂੰ। ਅਨਫੋਰਚੁਨੇਟਲੀ ਦੇ ਆਰ ਨੋਟ ਇੰਸਪਾਇਰਡ ਔਰ ਉਹ ਲੜ ਪਏ ਕਿ ਕਿਸੇ ਤਰੀਕੇ ਨਾਲ ਕੁਰਸੀ ਜਿਹੜੀ ਹੈ ਉਹ ਕੁਰਸੀਆਂ ਵੱਲ ਨੂੰ ਭੱਜ ਰਹੇ ਨੇ। ਕੁਰਸੀ ਤਾਂ ਹਾਲੇ ਬਹੁਤ ਦੂਰ ਹੈ ਜੀ ਜੀ, ਕੁਰਸੀ ਦੀ ਭਜਾਈ ਤੋਂ ਪਹਿਲਾਂ ਦੇ ਸ਼ੁੱਡ ਹੈਵ ਫੋਕਸਡ ਔਨ ਦਾ ਰੈਂਕ ਐਂਡ ਫਾਈਲ ਐਂਡ ਦਾ ਕੇਡਰਸ ਆਫ ਦਾ ਪਾਰਟੀ। ਉਹਨਾਂ ਨੂੰ ਇੰਥੂਜ਼ੀਆਈਜ਼ ਕਰਦੇ, ਉਹਨਾਂ ਦਾ ਮੋਰਾਲ ਬੂਸਟ ਕਰਦੇ, ਉਹਨਾਂ ਨੂੰ ਤਕੜੇ ਕਰਦੇ, ਔਰ ਤਕੜੇ ਤਾਂ ਹੀ ਹੋ ਸਕਦੇ ਜੇ ਆਪਣੀਆਂ ਵਿਰੋਧੀਆਂ ਦੇ ਨਾਲ ਅੱਖ ਚੱਕ ਪਾ ਕੇ ਉਹਨਾਂ ਦੇ ਨਾਲ ਧੜੱਲੇਦਾਰ ਹੋ ਕੇ ਲੜਾਈ ਲੜਦੇ ਚ ਜੀ। ਸੁਖਪਾਲ ਬਹੁਤ ਬਹੁਤ ਧੰਨਵਾਦ ਜੀ ਸਾਡੇ। ਥੈਂਕ ਯੂ ਸੋ ਮਚ ਸਾਡੇ ਨਾਲ ਗੱਲਬਾਤ। ਬਹੁਤ ਸ਼ੁਕਰੀਆ। ਅਤੇ ਇਹ ਸਨ ਸੁਖਪਾਲ ਸਿੰਘ ਖਹਿਰਾ, ਜਿਹੜੇ ਆਪਣੀ ਗੱਲ ਕਹਿਣ ਤੋਂ ਨਹੀਂ ਝਿਜਕਦੇ। ਇਸ ਵੇਲੇ ਉਹ ਆਪਣੇ ਸਿਆਸੀ ਭਵਿੱਖ ਦੇ ਚੁਰਾਹੇ 'ਤੇ ਖੜ੍ਹੇ ਨਜ਼ਰ ਆ ਰਹੇ ਨੇ। ਉਹ ਕਿਹੜਾ ਰਸਤਾ ਚੁਣਦੇ ਨੇ ਅਤੇ ਉਸ ਰਸਤੇ 'ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਕਾਮਯਾਬੀ ਮਿਲਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਅੱਜ ਇੰਨਾ ਹੀ। ਨਮਸਕਾਰ, ਸਤਿ ਸ਼੍ਰੀ ਅਕਾਲ। ਲੇਕਿਨ ਹੁਣ ਜਿਹੜਾ ਇਹਨਾਂ ਨੇ ਪਿਛਲੇ 8-10 ਸਾਲ ਤੋਂ ਜਾਂ ਬਲਕਿ 97 ਤੋਂ ਕਹਿੰਦੇ ਆ, ਜੋ ਲੁੱਟ ਮਚਾਈ ਹੈ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਹਰ ਟ੍ਰੇਡ 'ਤੇ ਕਬਜ਼ਾ ਕਰ ਲਿਆ। ਜੇ ਆਪਾਂ ਟਰਾਂਸਪੋਰਟ ਦੀ ਗੱਲ ਕਰੀਏ, ਗੈਰ ਕਾਨੂੰਨੀ ਰੇਤ ਖੁਦਾਈ, ਰੀਅਲ ਇਸਟੇਟ, ਕੇਬਲ ਨੈਟਵਰਕ ਦਾ ਟ੍ਰੇਡ, ਹੋਟੇਲ ਬਣ ਰਹੇ ਨੇ, ਮਤਲਬ ਇੰਨੀ ਬੇਸ਼ਰਮੀ ਦੇ ਨਾਲ ਪੰਜਾਬ ਨੂੰ ਲੁੱਟਿਆ ਔਰ ਪੰਜਾਬ ਤਬਾਹੀ ਦੇ ਕੰਢੇ 'ਤੇ ਖੜ੍ਹਾ ਹੋ ਗਿਆ। ਲੇਕਿਨ ਇਹ ਟੱਬਰ ਜਿਹੜਾ ਵਾ, ਇਹ ਹਜ਼ਾਰਾਂ ਕਰੋੜਾਂ ਦਾ ਮਾਲਕ ਬਣ ਗਿਆ। ਦੇਫੋ ਆਈ ਹੈਵ ਟੂ ਅਟੈਕ ਦਮ। ਤੁਸੀਂ ਇਹਨਾਂ 'ਤੇ ਕਾਫੀ ਅਟੈਕ ਕਰਦੇ ਰਹੇ, ਬਿਆਨ ਦਿੰਦੇ ਰਹਿੰਦੇ ਜੀ, ਇਹਦੇ ਕਰਕੇ ਕੋਈ ਤੁਹਾਨੂੰ ਪਰਸਨਲੀ ਕੋਈ ਦਿੱਕਤ ਵੀ ਆਈ ਤੁਹਾਨੂੰ? ਪਰਸਨਲੀ ਮੇਰੇ ਇਹਨਾਂ ਨੇ ਇਹ ਵੀ ਕੋਈ ਮੌਕਾ ਨਹੀਂ ਛੱਡਦੇ। ਮਤਲਬ ਇਹਨਾਂ ਜਦੋਂ ਮੈਂ MLA ਬਣਿਆ ਸੀਗਾ 2008 ਤੋਂ, ਜਿੱਦਣ ਮੈਂ ਵਿਧਾਨ ਸਭਾ ਦੇ ਅੰਦਰ ਪਹਿਲਾਂ ਆਪਣੀ ਤਕਰੀਰ ਕੀਤੀ, ਤਾਂ ਉਦਣ ਤੋਂ ਮੇਰੇ ਖਿਲਾਫ਼ ਇਹਨਾਂ ਨੇ ਫਿਰ ਜਿਹੜਾ ਇੱਕ ਬਦਲਾਖੋਰੀ ਦੀ ਵਿਉਂਤਬੰਦੀ ਦੇ ਨਾਲ ਮੇਰੇ 'ਤੇ ਕਾਰਵਾਈ ਸ਼ੁਰੂ। ਮੇਰੇ ਖਿਲਾਫ਼ 6 FIRs ਦਰਜ ਨੇ ਜੀ, ਔਰ ਇੱਕ ਤਾਂ FIR ਇਸ ਤਰ੍ਹਾਂ ਦੀ ਜਿਹੜੀ 2008 FIR ਨੰਬਰ 54 ਸੁਭਾਨਪੁਰ ਪੁਲਿਸ ਸਟੇਸ਼ਨ ਕਪੂਰਥਲਾ, ਇੱਕ ਟਰੱਕ ਡਰਾਈਵਰ ਕੋਲ ਬਿਆਨ ਲੈ ਕੇ ਮੇਰੇ 'ਤੇ FIR ਦਰਜ ਕੀਤੀ, ਕਹਿੰਦੇ 6,000 ਰੁਪਏ ਦੀ ਟਰੱਕ ਦੀ ਤਰਪਾਲ ਚੋਰੀ ਕਰ ਲਈ ਹੈ। ਇਟ ਸਟਾਰਟਡ ਫਰੋਮ ਦੇਅਰ, ਓਕੇ, ਐਂਡ ਕੈਪਟ ਔਨ ਗੋਇੰਗ ਐਂਡ ਗੋਇੰਗ। 6 FIRs ਆ ਜਿਹੜੀ, ਮੋਸਟ ਆਫ ਦੈਮ ਹੈਵ ਆਈਦਰ ਬੀਨ ਕੋਸਟ ਬਾਈ ਦੀ ਹਾਈ ਕੋਰਟ ਜਾਂ ਦੇ ਹੈ ਫੋਰਨ ਫਲੈਟ, ਆਪਣੇ ਵਜ਼ਨ ਦੇ ਨਾਲ ਹੀ ਡਿੱਗ ਗਈਆਂ, ਉਹ 'ਚ ਕੋਈ ਜ਼ੋਰ ਨਹੀਂ ਸੀਗਾ। ਅਤੇ ਇੱਕ ਇਹਨਾਂ ਨੇ, ਤੁਹਾਨੂੰ ਯਾਦ ਹੋਣਾ ਕਿ 2011 ਦੇ ਵਿੱਚ ਸ਼ੰਭੂ ਬੈਰੀਅਰ ਦੇ ਲਾਗੇ ਕੋਈ ਹਵਾਲੇ ਦੇ ਪੈਸੇ ਮੰਗੇ ਸੀ 3,64,00,000। ਫਿਰ ਇਹਨਾਂ ਦਾ ਜਿਹੜਾ ਚੈਨਲ ਆ ਮਾਊਥ ਪੀਸ, ਉਹਨੇ ਫਿਰ 48 ਘੰਟੇ ਹੋਰ ਕੋਈ ਕੰਮ ਨਹੀਂ ਕੀਤਾ, ਖਹਿਰੇ ਨੂੰ ਝਟਕਾ, ਖਹਿਰੇ ਨੂੰ ਝਟਕਾ। ਦੇ ਲੀਵ ਨੋ ਓਪਰਚੁਨਿਟੀ ਟੂ ਡੀਫੇਮ ਮੀ, ਟੂ ਡਿਸਟਰੋਏ ਮਾਈ ਪੋਲੀਟੀਕਲ ਕਰੀਅਰ। ਔਰ ਫਿਰ 2 ਦਿਨ ਬਾਅਦ ਉਦੋਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਪਿਆ ਕਿ ਨਹੀਂ, ਜਿਹਦੇ ਸੁਖਪਾਲ ਸਿੰਘ ਖਹਿਰੇ ਦੇ ਪੈਸੇ ਨਹੀਂ ਗਏ। ਫਿਰ ਮੇਰੇ ਖਿਲਾਫ਼ ਡੈਫਮੇਸ਼ਨ ਕੇਸ ਹੋਇਆ ਹੋਇਆ ਲੁਧਿਆਣੇ ਦੀ ਅਦਾਲਤ 'ਚ। ਫਿਰ ਪਿੱਛੇ ਇਹਨਾਂ ਨੇ ਜਦੋਂ ਕਿਹਾ ਜੀ ਕਿ ਜਿਹੜੇ ਮਜੀਠੀਏ ਦੇ ਖਿਲਾਫ਼ ਹਵਾਲੇ ਦੀ 70 ਲੱਖ ਦੀ ਕੰਪਲੇਂਟ ਮੈਂ ਦਿੱਤੀ ਹੈ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ, ਆਖੇ ਜੀ ਇਹਦੇ 'ਚ ਇਹਨਾਂ ਨੇ ਸਰਕਾਰੀ ਰਿਕਾਰਡ ਨਾਲ ਫਜਿੰਗ ਕੀਤੀ ਆ, ਛੇੜਛਾੜ ਕੀਤੀ ਆ, ਉਹਦੀ ਕੋਈ ਇਨਕੁਆਇਰੀ ਲਾਤੀ SSP ਸੰਗਰੂਰ ਨੂੰ, ਉਹ 5 ਮਹੀਨੇ ਹੋ ਗਏ ਉਸ ਇਨਕੁਆਇਰੀ ਅੱਗੇ ਵਧੀ ਨਹੀਂ। ਇਸੇ ਤਰ੍ਹਾਂ ਹੀ ਆ ਜਿਹੜਾ ਹੁਣ ਨਸ਼ਿਆਂ ਦਾ ਜਿਹੜਾ ਇਹਨਾਂ ਨੇ ਮੇਰਾ ਜੋੜਿਆ, ਇਹ ਸਭ ਇਹ ਇੱਕ ਸੋਚੀ ਸਮਝੀ ਸਾਜਿਸ਼ ਦੇ ਤਹਿਤ, ਕਿ ਉਹ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਖਿਲਾਫ਼ ਕੋਈ ਬੋਲੇ, ਕਿਉਂਕਿ ਬਹੁਤ ਸਾਰੇ ਪੋਲੀਟੀਕਲ ਆਗੂ ਉਹਨਾਂ ਨਾਲ ਹੈਂਡਸ਼ੇਕ 'ਚ ਨੇ, ਇੱਧਰੋਂ ਉੱਧਰੋਂ ਕਰਕੇ ਰਲੇ ਮਿਲੇ ਨੇ ਸਾਰੇ। ਕੀ ਜੇ ਤੁਸੀਂ ਕਹਿ ਰਹੇ ਜੀ ਵੀ ਬਹੁਤ ਸਾਰੇ ਪੋਲੀਟੀਕਲ ਲੀਡਰ ਜਿਹੜੇ ਆ ਇਹਨਾਂ ਨਾਲ ਰਲੇ ਮਿਲੇ, ਇਹਨਾਂ 'ਚ ਕੋਈ ਕਾਂਗਰਸ ਲੀਡਰ ਵੀ ਸ਼ਾਮਿਲ ਹੈ? ਹੈਗੇ ਨੇ ਕਾਂਗਰਸ ਦੇ, ਆਈ ਵਿਲ ਨੋਟ ਨੇਮ ਦੈਮ ਓਵਰ ਹੇਅਰ ਔਨ ਦਾ TV। ਲੇਕਿਨ ਬਹੁਤ ਸਾਰੇ ਨੇ, ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਇਹਨਾਂ ਨੇ ਮੈਨੀਪੁਲੇਟ ਕੀਤਾ ਹੋਇਆ। ਇਸ ਲਈ ਜਦੋਂ ਆਪਾਂ, ਤੁਸੀਂ ਤਾਂ ਜਾਣੇ ਜਾਂਦੇ ਬੜੇ ਵਿਵਾਕ ਬਿਆਨ ਦੇਣ ਵਾਸਤੇ, ਤੇ ਅੱਜ ਕਿਉਂ ਨਾਂ ਲੈਣ ਤੋਂ ਚੁੱਕੀ ਦੇ? ਸਮਾਂ ਆਉਣ ਤੇ ਮੈਂ ਜ਼ਰੂਰ ਦੱਸੂਗਾ, ਇਹੋ ਜਿਹੀ ਗੱਲ ਨਹੀਂ। ਆਈ ਵਿਲ ਡੈਫੀਨੇਟਲੀ ਐਕਸਪੋਜ਼ ਦੀਸ ਸੋਰਟ ਆਫ ਲੀਡਰਸ, ਜਿਹੜੇ ਲੋਕ ਡਬਲ ਗੇਮ ਖੇਡਦੇ ਨੇ, ਉਹ ਸਮਾਂ ਆ ਲੈਣ ਦਿਓ। ਆਈ ਵਿਲ ਡੈਫੀਨੇਟਲੀ ਐਕਸਪੋਜ਼ ਇਟ। ਲੇਕਿਨ ਜਿਹੜੇ ਲੋਕ ਇਹਨਾਂ ਦੇ ਫਿਰ ਕਾਬੂ 'ਚ ਨਹੀਂ ਆਉਂਦੇ, ਉਹਨਾਂ ਨੂੰ ਫਿਰ ਧੱਕੇਸ਼ਾਹੀ, ਡਰਾਉਣਾ, ਧਮਕਾਉਣਾ, ਇਹ ਇਹਨਾਂ ਦੀ ਪੁਰਾਣੀ ਫਿਤਰਤ ਆ। 2007 ਦੇ ਵਿੱਚ ਜਦੋਂ ਤੁਸੀਂ ਚੋਣ ਜਿੱਤੇ ਸੀਗੇ, ਉਦੋਂ ਤੁਸੀਂ ਇੱਕ ਬਹੁਤ ਅਕਾਲੀ ਦਲ ਦੇ ਵੱਡੇ ਦਿੱਗਜ ਲੀਡਰ PB ਜਗੀਰ ਕੌਰ ਨੂੰ ਹਰਾਇਆ ਸੀ। ਹਾਂਜੀ। 2012 'ਚ ਕੀ ਗੱਲ ਹੋ ਗਈ, ਹਾਰ ਕਿਉਂ ਗਏ?
ਸਭ ਤੋਂ ਵੱਡੀ ਜਿਹੜੀ ਪਹਿਲਾਂ ਮੈਂ ਇੱਕ ਜ਼ਿਕਰ ਕੀਤਾ ਸੀਗਾ ਕਿ ਨਾ ਖੁਸ਼ਾਮਦ ਅਤੇ ਇੱਕ ਮੇਰੇ ਕੋਲ ਸਰਮਾਇਆ ਨੀਗਾ ਅੱਜ ਦੇ ਲੀਡਰਾਂ ਕੋਲ ਸਰਮਾਇਆ ਬਹੁਤ ਹੈ ਜਿਹੜੀ ਬੀਬੀ ਜਗੀਰ ਕੌਰ ਹੈ ਸ਼ੀ ਇਜ਼ ਉਹਨਾਂ ਦੇ ਕੋਲ ਇੱਕ ਡੇਰਾ ਨਾ ਜਿਹੜਾ ਇਟਸ ਅਨਆਡਿਟਿਡ ਫੰਡਸ ਹਜ਼ਾਰਾਂ ਲੱਖਾਂ ਕਰੋੜਾਂ ਰੁਪਏ ਜਿਹੜਾ ਉਹਦਾ ਕੋਈ ਆਡਿਟ ਨਹੀਂ ਕੁਛ ਨੀਗਾ ਔਰ ਮੇਰੀ ਇਲੈਕਸ਼ਨ ਵਿੱਚ ਸਾਰੇ ਫਿਰ ਰਲਦੇ ਨੇ ਫਿਰ ਮਜੀਠੀਆ ਵੀ ਆਉਂਦਾ ਫਿਰ ਸੁਖਬੀਰ ਵੀ ਰਿਸੋਰਸਿਸ ਆਏ ਔਲਦੋ ਹਾਰ ਤਾਂ ਹਾਰ ਹੈ ਮੈਂ ਉਹਦਾ ਕੋਈ ਨਹੀਂ ਕਹਿ ਸਕਦਾ ਲੇਕਿਨ ਬਹੁਤ ਵੱਡੇ ਪੈਮਾਨੇ 'ਤੇ ਮੇਰੇ ਹਲਕੇ ਦੇ ਵਿੱਚ ਪੈਸਾ ਜਿਵੇਂ ਕਹਿ ਦਿਆਂ 5-5 ਹਜ਼ਾਰ 10-10 ਹਜ਼ਾਰ ਫੀ ਵੋਟਰ ਨੂੰ ਦੈਨ ਡੈਫੀਨੇਟਲੀ ਉਹਦਾ ਇਨਫਲੂਐਂਸ ਤਾਂ ਹੁੰਦਾ 15 ਕੁ ਸਾਲ ਪਹਿਲੋਂ ਬੀਬੀ ਜਗੀਰ ਕੌਰ ਦੀ ਬੇਟੀ ਦੀ ਬੜੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀਗੀ ਹਾਂਜੀ ਇਹ ਕਿਹਾ ਜਾਂਦਾ ਵੀ ਜੇ ਤੁਸੀਂ ਉਹ ਮੁੱਦਾ ਨਾ ਚੁੱਕਦੇ ਹਾਂਜੀ ਸਾਰਿਆਂ ਨੂੰ ਪਤਾ ਹੀ ਆ ਸ਼ਾਇਦ ਮੁੱਦਾ ਤੁਸੀਂ ਚੁੱਕਿਆ ਸੀ ਚੁਕਵਾਇਆ ਸੀ ਜੇ ਮੁੱਦਾ ਨਾ ਚੁੱਕਦੇ ਤਾਂ ਉਹ ਗੱਲ ਠੱਪੀ ਰਹਿ ਜਾਣੀ ਸੀ ਇੱਕ ਪ੍ਰਤਾਪ ਬਾਜਵਾ ਆਈ ਰਿਸਪੈਕਟ ਕੈਪਟਨ ਅਮਰਿੰਦਰ ਸਿੰਘ ਆਈ ਰਿਸਪੈਕਟ ਐਵਰੀਬਡੀ ਇਹ ਵੀ ਕਿਹਾ ਜਾ ਰਿਹਾ ਵਾ ਵੀ ਸੁਖਪਾਲ ਸਿੰਘ ਖਹਿਰਾ ਇੱਕ ਪਾਰਟੀ ਮੈਨ ਇੱਕ ਟੀਮ ਦੇ ਮੈਂਬਰ ਬਣ ਕੇ ਨਹੀਂ ਰਹਿ ਸਕਦੇ ਉਹ ਆਪਣੀ ਡੁਗਡੁਗੀ ਵਜਾਉਂਦੇ ਆ ਆਪਣਾ ਹੀ ਬਿਊਗਲ ਵਜਾਉਂਦੇ ਆ ਨਹੀਂ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਮੈਂ ਜੋ ਕੁਛ ਮੈਂ ਪਿਛਲੇ 18 ਸਾਲ 'ਚ ਕੀਤਾ ਮੇਰਾ ਖਿਆਲ ਅਗਰ ਆਪਾਂ ਲੋਕਾਂ ਦਾ ਓਪੀਨੀਅਨ ਲੈ ਲਉਂਗੇ ਤੁਸੀਂ ਟੈਲੀਵਿਜ਼ਨ ਦੇ ਉੱਤੇ ਵੀ ਤਾਂ ਮੈਂ ਬਿਲਕੁਲ ਟੀਮ ਪਲੇਅਰ ਦੇ ਨਾਲ ਪਾਰਟੀ ਦਾ ਹਰ ਹਦਾਇਤ ਹਰ ਫੈਸਲਾ ਮੰਨਦਾ ਤੁਰਿਆ ਹੋਇਆ ਵਾਂ ਆਈ ਪਰਸਨਲੀ ਫੀਲ ਕਿ ਹੋ ਸਕਦਾ ਕੁਛ ਲੋਕਾਂ ਦਾ ਓਪੀਨੀਅਨ ਹੋਵੇ ਲੇਕਿਨ ਬਹੁਤ ਸੰਮਤੀ ਲੋਕਾਂ ਦਾ ਇਹ ਓਪੀਨੀਅਨ ਨਹੀਂ ਹੋਣਾ ਚਾਹੀਦਾ ਪਰ ਇੰਝ ਲੱਗਦਾ ਵੀ ਪਾਰਟੀ ਤੁਹਾਨੂੰ ਇਸ ਵੇਲੇ ਨਾਲ ਲੈ ਕੇ ਨਹੀਂ ਚੱਲ ਰਹੀ ਤੁਹਾਨੂੰ ਵੀ ਲੱਗ ਰਿਹਾ ਥੋੜ੍ਹਾ ਬਹੁਤਾ ਤਾਂ ਈਵਨ ਆਈ ਫੀਲ ਕਿਉਂਕਿ ਜਦੋਂ ਮੈਂ ਵੱਡੇ ਮੁੱਦੇ ਉਠਾਏ ਨਾ ਜੀ ਜਿੱਦਾਂ ਫਰਜ਼ ਕਰੋ ਸੁਖਬੀਰ ਸਿੰਘ ਬਾਦਲ ਦੇ ਖਿਲਾਫ਼ ਮੈਂ ਸਨਾਵਰ ਦੀ ਗ੍ਰਾਂਟ ਦਾ ਮੁੱਦਾ ਚੁੱਕਿਆ ਉਹਨਾਂ ਨੇ 1 ਕਰੋੜ ਰੁਪਇਆ ਦੇ ਦਿੱਤਾ ਸੀਗਾ ਬੜਾ ਵੱਡਾ ਅਮੀਰ ਸਕੂਲ ਆ ਉਹਨਾਂ ਦਾ ਆਪਣਾ ਸਕੂਲ ਆ ਜਿੱਥੇ ਪੜ੍ਹੇ ਸੀਗੇ ਜਦਕਿ ਸਾਡੇ ਸਕੂਲ ਤਰਸ ਰਹੇ ਨੇ ਪਾਣੀ ਨੂੰ ਥੱਲੇ ਭੁੰਜੇ ਬਹਿੰਦੇ ਨੇ ਨਿਆਣੇ ਟੀਚਰਸ ਨਹੀਂ ਹੈ ਉਹ ਜਦੋਂ ਪੈਸਾ ਉਹਨਾਂ ਨੇ ਦਿੱਤਾ ਤਾਂ ਉਹਨੂੰ ਮੈਂ ਚੁਣੌਤੀ ਨਾ ਸਿਰਫ ਪਬਲਿਕਲੀ ਦਿੱਤੀ ਲੇਕਿਨ ਮੈਂ ਉਹਨੂੰ ਹਾਈ ਕੋਰਟ ਤੱਕ ਲੈ ਕੇ ਗਿਆ ਹੁਣ ਮੇਰਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਪੈਂਡਿੰਗ ਹੈ ਤਾਂ ਕਿਤੇ ਨਾ ਕਿਤੇ ਮੈਂ ਮਹਿਸੂਸ ਕੀਤਾ ਕਿ ਪਾਰਟੀ ਨੂੰ ਨਾਲ ਖੜੇ ਹੋਣਾ ਚਾਹੀਦਾ ਸੀਗਾ ਜਿਹੜਾ ਹੁਣ ਵੀ ਤੁਹਾਡੇ 'ਤੇ ਇਲਜ਼ਾਮ ਲੱਗੇ ਆ ਵੀ ਇੱਕ ਡਰੱਗ ਤਸਕਰੀ ਕਰਨ ਵਾਲੇ ਬੰਦੇ ਨਾਲ ਤੁਹਾਡੇ ਸੰਬੰਧ ਆ ਮੈਂ ਵੇਖਿਆ ਵੀ ਮਨਪ੍ਰੀਤ ਸਿੰਘ ਬਾਦਲ ਤੁਹਾਡੀ ਹਮਾਇਤ 'ਚ ਆਏ ਪਰ ਕੋਈ ਕਾਂਗਰਸੀ ਲੀਡਰ ਤੁਹਾਡੀ ਹਮਾਇਤ 'ਚ ਸੁਨੀਲ ਜਾਖੜ ਉਹਨਾਂ ਨੇ ਬਿਆਨ ਦਿੱਤਾ ਉਹਨਾਂ ਨੇ ਡਿਫੈਂਡ ਕੀਤਾ ਮੈਨੂੰ ਲੇਕਿਨ ਜਿੰਨੀ ਸਪੋਰਟ ਚਾਹੀਦੀ ਸੀਗੀ ਕਿਉਂਕਿ ਦੇਖੋ ਗੱਲ ਇਹ ਆ ਕਿ ਇੱਕ ਗੱਲ ਆਪਾਂ ਦਲੀਲ ਦੇਖੀਏ ਬਾਦਲ ਪਰਿਵਾਰ ਦੀ ਜਿੱਦਣ ਜਗਦੀਸ਼ ਭੋਲੇ ਨੇ ਇਲਜ਼ਾਮ ਲਾਏ ਸੀਗੇ ਬਿਕਰਮ ਮਜੀਠੀਆ 'ਤੇ ਤਾਂ ਬਾਦਲਾਂ ਨੇ ਔਰ ਵਿੱਚ DGP ਨੇ ਸਾਰਿਆਂ ਨੇ ਇੱਕ ਦਲੀਲ ਘੜੀ ਸੀਗੀ ਕਿ ਅਸੀਂ ਕਿਸੇ ਗੁਨਾਹਗਾਰ ਦੇ ਕਹਿਣ ਦੇ ਉੱਤੇ ਅਸੀਂ ਬਿਕਰਮਜੀਤ ਸਿੰਘ ਮਜੀਠੀਆ ਵਰਗੇ ਇਲੈਕਟਿਡ ਰਿਪ੍ਰੈਜੈਂਟੇਟਿਵ MLA ਨੂੰ ਅਸੀਂ ਫੜ ਨਹੀਂ ਸਕਦੇ ਉਹਦੀ ਅਸੀਂ ਇਨਕੁਆਇਰੀ ਨਹੀਂ ਲਾ ਸਕਦੇ ਤਾਂ ਹੁਣ ਇਹ ਜਿਹੜਾ ਗੁਰਦੇਵ ਸਿੰਘ ਫੜਿਆ ਗਿਆ ਇਹ ਤਾਂ ਜਗਦੀਸ਼ ਭੋਲੇ ਦੇ 6,000 ਕਰੋੜ ਦੇ ਤਸਕਰ ਨਾਲੋਂ ਕਿਤੇ ਛੋਟਾ ਗੁਨਾਹਗਾਰ ਆ ਜੀ ਲੇਕਿਨ ਹੁਣ ਇਹਨਾਂ ਨੇ ਤੁਰੰਤ ਮੇਰੇ ਖਿਲਾਫ਼ SIT ਸਪੈਸ਼ਲ ਇਨਵੈਸਟੀਗੇਟਿੰਗ ਟੀਮ ਲਾਤੀ ਆ ਤਾਂ ਮੈਨੂੰ ਉਮੀਦ ਸੀਗੀ ਕਿ ਮੇਰੀ ਪਾਰਟੀ ਬਹੁਤ ਦ੍ਰਿੜ ਸਟੈਂਡ ਲਵੇਗੀ ਕਿਉਂਕਿ ਦੋਹਰੇ ਮਾਪਦੰਡ ਬਾਦਲਾਂ ਦੇ ਨਜ਼ਰ ਉਹਨਾਂ ਨੂੰ ਐਕਸਪੋਜ਼ ਕਰਨ ਦਾ ਇੱਕ ਬੜਾ ਅੱਛਾ ਸਮਾਂ ਸੀ ਸਾਡੇ ਕੋਲ ਕਿ ਤੁਸੀਂ ਬਿਕਰਮ ਲਈ ਕੋਈ ਹੋਰ ਆ ਮਾਪਦੰਡ ਅਤੇ ਖਹਿਰੇ ਵਾਸਤੇ ਹੋਰ ਨੇ ਉੱਦਣ ਹੀ ਬਿਕਰਮ ਦੇ ਘਰੋਂ 35 ਲੱਖ ਰੁਪਏ ਦੇ ਇਲਜ਼ਾਮ ਲੱਗੇ ਜਿਹੜੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਚਾਰਜਸ਼ੀਟ ਦਾ ਹਿੱਸਾ ਨੇ ਜਗਜੀਤ ਚਾਹਲ ਨੇ ਲੇਕਿਨ ਉਹਦੀ ਕੋਈ ਇਨਕੁਆਇਰੀ ਕਰਾਉਣ ਨੂੰ ਤਿਆਰ ਨੇਗਾ ਮੇਰੀ ਇਨਕੁਆਇਰੀ ਫਟਾਫਟ ਹੋ ਰਹੀ ਹੈ ਜੀ ਮੈਨੂੰ ਕੋਈ ਘਬਰਾਹਟ ਨਹੀਂ ਇਸ ਗੱਲ 'ਤੇ ਸੁਖਪਾਲ ਅਸੀਂ ਇੱਥੇ ਰੋਕ ਰਹੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਵਾਸਤੇ ਬ੍ਰੇਕ ਤੋਂ ਬਾਅਦ ਅਸੀਂ ਕਾਂਗਰਸ ਦੇ ਸਪੋਕਸਪਰਸਨ ਸੁਖਪਾਲ ਸਿੰਘ ਖਹਿਰਾ ਨਾਲ ਇਸੇ ਤਰ੍ਹਾਂ ਹੀ ਗੱਲਬਾਤ ਜਾਰੀ ਰੱਖਾਂਗੇ ਵੈਲਕਮ ਬੈਕ ਅਸੀਂ ਗੱਲਬਾਤ ਕਰ ਰਹੇ ਹਾਂ ਸੁਖਪਾਲ ਸਿੰਘ ਖਹਿਰਾ ਹੁਣਾਂ ਨਾਲ ਸੁਖਪਾਲ ਤੁਹਾਡੀ ਬਹੁਤ ਸਾਰੀ ਬਿਆਨਬਾਜ਼ੀ ਜਿਹੜੀ ਆ ਉਹ ਅਕਾਲੀ ਦਲ ਦੇ ਖਿਲਾਫ਼ ਆ ਔਰ ਖਾਸ ਕਰਕੇ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ਼ ਆ ਠੀਕ ਹੈ ਜੀ ਇੰਨੀ ਅਕਾਲੀ ਦਲ ਦੇ ਖਿਲਾਫ਼ ਤਲਖੀ ਕਿਉਂ ਇਹ ਪਾਰਟੀ 'ਚ ਤੁਹਾਡੇ ਫਾਦਰ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹ ਇਸੇ ਪਾਰਟੀ ਦੇ ਵਿੱਚ ਮਿਨਿਸਟਰ ਹੁੰਦੇ ਸੀ ਸਮੇਂ ਦੇ ਨਾਲ ਇਹਨਾਂ ਇਹਦੀ ਨਾ ਸੋਚ ਬਦਲਤੀ ਇਹਨਾਂ ਨੇ ਜੀ ਅਕਾਲੀ ਦਲ ਬਹੁਤ ਸੈਕਿੰਡ ਓਲਡੈਸਟ ਪਾਰਟੀ ਹਿੰਦੁਸਤਾਨ ਦੀ ਬਹੁਤ ਅੱਛੀ ਬਿਹਤਰੀਨ ਡੈਮੋਕਰੇਟਿਕ ਕਰੈਕਟਰ ਵਾਲੀ ਪਾਰਟੀ ਇਹਨੂੰ ਬੜੇ ਮਾਸਟਰ ਤਾਰਾ ਸਿੰਘ ਜੀ ਤੋਂ ਲੈ ਕੇ ਥੱਲੇ ਸੰਤ ਹਰਚੰਦ ਸਿੰਘ ਲੌਂਗੋਵਾਲ ਤੱਕ ਬਿਲਕੁਲ ਇਮਾਨਦਾਰ ਲੋਕਾਂ ਨੇ ਚਲਾਇਆ ਸੀਗਾ ਔਰ ਉੱਥੇ ਤੱਕ ਮੇਰੇ ਪਿਤਾ ਜੀ ਸ਼ਮੂਲੀਅਤ ਸੀਗੀ ਔਰ ਉਹਨਾਂ ਨੇ ਬਹੁਤ ਕੈਦਾਂ ਕੱਟੀਆਂ ਜੇਲ੍ਹਾਂ ਕੱਟੀਆਂ ਟੌੜਾ ਸਾਹਿਬ ਆਪਣੇ ਵਡਾਲਾ ਸਾਹਿਬ ਮੇਰੇ ਪਿਤਾ ਜੀ ਔਰ ਓਵਰ ਅ ਪੀਰੀਅਡ ਆਫ ਟਾਈਮ ਜਦੋਂ ਫਿਰ ਇਹਦਾ ਕਬਜ਼ਾ ਜਿਹੜਾ ਕੰਟਰੋਲ ਸੀ ਉਹ ਬਾਦਲ ਪਰਿਵਾਰ ਦੇ ਕੋਲ ਆ ਗਿਆ ਜਿੱਦਣ ਅਤੇ ਫਿਰ ਇਹ ਪਰਿਵਾਰਵਾਦ ਦੇ ਨਾਲ ਕਨੈਕਟ ਹੋ ਗਈ ਫਿਰ ਉਹਨਾਂ ਨੇ ਸਭ ਕੁਝ ਛਿੱਕੇ 'ਤੇ ਟੰਗ ਕੇ ਪੁਰਾਣੇ ਪੰਥਕ ਅਸੂਲ ਅਤੇ ਇਹਨੂੰ ਤਲਾਂਜਲੀ ਸਾਰੀਆਂ ਅਸੂਲਾਂ ਨੂੰ ਦੇ ਕੇ ਫਿਰ ਉਹਨਾਂ ਨੇ ਜਦੋਂ ਇੱਕ ਟੱਬਰ ਦੀ ਪਾਰਟੀ ਬਣਾਤੀ ਨੰਬਰ 1 ਔਰ ਮੇਰੇ ਪਿਤਾ ਜੀ ਨੂੰ ਇਹਨਾਂ ਨੇ ਹੀ ਵਾਜ਼ ਅ ਵੈਰੀ ਡਿਜ਼ਰਵਿੰਗ ਪਰਸਨ ਐਂਡ ਉਹਨਾਂ ਨੂੰ ਜਦੋਂ ਇਹਨਾਂ ਨੇ ਬਹੁਤ ਸਾਜਿਸ਼ ਦੇ ਤਹਿਤ ਉਹਨਾਂ ਨੂੰ ਇੱਕ ਕਿਸਮ ਦਾ ਤੋਹੀਨ ਕਰਕੇ ਅਕਾਲੀ ਦਲ 'ਚੋਂ ਬਾਹਰ ਕੀਤਾ ਜੀ ਉਹ ਵੀ ਰੰਜਿਸ਼ ਮੇਰੇ ਮਨ ਵਿੱਚ ਹੈ ਇਸ 1-to-1 ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ ਇਸ ਸ਼ੋਅ 'ਚ ਅਸੀਂ ਸਿਆਸੀ ਲੀਡਰਾਂ ਅਤੇ ਹੋਰ ਸਮਾਜ ਦੀਆਂ ਮੰਨੀਆਂ ਪ੍ਰਮੰਨੀਆਂ ਸ਼ਖਸੀਅਤਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਸਾਡੇ ਮਹਿਮਾਨ ਨੇ ਪੰਜਾਬ ਕਾਂਗਰਸ ਦੇ ਸਪੋਕਸਪਰਸਨ ਅਤੇ ਸਾਬਕਾ MLA
ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਨਿਡਰ ਅਤੇ ਬੇਬਾਕ ਬਿਆਨਾਂ ਵਾਸਤੇ ਜਾਣਿਆ ਜਾਂਦਾ ਹੈ। 2007 'ਚ ਉਹਨਾਂ ਨੇ ਉਦੋਂ ਦੀ SCPC ਦੀ ਪ੍ਰਧਾਨ ਬੀਬੀ ਜਗੀਰ ਕੌਰ ਨੂੰ ਹਰਾ ਕੇ ਸਿਆਸੀ ਗਲਿਆਰਿਆਂ 'ਚ ਹਲਚਲ ਮਚਾ ਦਿੱਤੀ ਸੀ। ਹੁਣ ਉਹਨਾਂ 'ਤੇ ਪੁਲਿਸ ਨੇ ਇੱਕ ਡਰੱਗ ਤਸਕਰੀ ਵਾਲੇ ਦੋਸ਼ੀ ਨਾਲ ਗਹਿਰੇ ਸੰਬੰਧ ਹੋਣ ਦਾ ਇਲਜ਼ਾਮ ਲਾਇਆ ਹੈ। ਇਹ ਗੱਲ ਉਸ ਵੇਲੇ ਸਾਹਮਣੇ ਆਈ ਜਿਸ ਵੇਲੇ ਉਹਨਾਂ ਦੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦੀ ਗੱਲ ਚੱਲ ਰਹੀ ਸੀ। ਆਓ ਉਹਨਾਂ ਨਾਲ ਇਹਨਾਂ ਸਾਰੇ ਮਸਲਿਆਂ 'ਤੇ ਗੱਲਬਾਤ ਕਰਦੇ ਹਾਂ। ਸੁਖਪਾਲ, ਤੁਹਾਡਾ ਸ਼ੋਅ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ ਜੀ। ਮੈਂ ਉੱਥੋਂ ਸ਼ੁਰੂ ਕਰਨਾ ਚਾਹੁੰਦਾ ਜਿਹੜੇ ਤੁਹਾਡੇ ਖਿਲਾਫ਼ ਪੰਜਾਬ ਪੁਲਿਸ ਨੇ ਇਲਜ਼ਾਮ ਲਾਏ ਆ। ਠੀਕ ਹੈ ਜੀ। ਉਹ ਕਹਿ ਰਹੇ ਆ ਕਿ ਕੋਈ ਡਰੱਗਸ ਦੀ ਤਸਕਰੀ ਕਰਨ ਵਾਲਾ ਇੱਕ ਇਨਸਾਨ ਆ। ਠੀਕ ਹੈ ਜੀ। ਉਹਦੇ ਨਾਲ ਤੁਹਾਡੇ ਬਹੁਤ ਗਹਿਰੇ ਸੰਬੰਧ ਆ। ਠੀਕ ਹੈ ਜੀ। ਹਕੀਕਤ ਕੀ ਹੈ? ਪਿਛਲੇ ਦਿਨੀ ਨਾ ਜੀ ਇੱਕ ਫਾਜ਼ਿਲਕਾ ਪੁਲਿਸ ਨੇ ਇੱਕ ਆਦਮੀ ਨੂੰ ਅਰੈਸਟ ਕੀਤਾ, ਗੁਰਦੇਵ ਸਿੰਘ। ਉਹ ਜਿਹੜਾ ਗੁਰਦੇਵ ਸਿੰਘ ਆ ਉਹ ਕਾਂਗਰਸ ਦਾ ਵਰਕਰ ਸੀਗਾ ਔਰ ਉਹ ਲੱਖਣ ਕੇ ਪੱਡੇ ਇੱਕ ਬਹੁਤ ਵੱਡਾ ਪਿੰਡ ਆ ਸਾਡਾ ਭਲਾਥਲ, ਕਿ ਉਹਦਾ ਸਰਪੰਚ ਰਿਹਾ ਪੂਰੇ 5 ਸਾਲ ਔਰ ਪਿਛਲੇ ਕੋਲ 2-2.5 ਸਾਲ ਤੋਂ ਹੈਪੇਟਾਈਟਿਸ ਬੀ ਦਾ ਮਰੀਜ਼ ਆ ਔਰ ਓਵਰ ਅ ਪੀਰੀਅਡ ਆਫ ਟਾਈਮ ਉਹ ਜਿੱਦਾਂ ਸਾਡੇ ਪੋਲੀਟੀਕਲ ਵਰਕਰਸ ਹੁੰਦੇ ਆ ਉਹ ਓਨਾ ਐਕਟਿਵ ਨਹੀਂ ਰਿਹਾ ਪਿਛਲੇ 1.5-2 ਸਾਲ ਮੇਰੀ ਪਿਛਲੀ ਇਲੈਕਸ਼ਨ ਤੋਂ ਬਾਅਦ ਔਰ ਪੁਲਿਸ ਨੇ ਜਦੋਂ ਉਸਨੂੰ ਪੁਲਿਸ ਦਾ ਕਹਿਣਾ ਵਾ ਕਿ ਪਿਛਲੇ 6 ਮਹੀਨਿਆਂ ਤੋਂ ਕੰਮ ਕਰ ਰਿਹਾ ਸੀਗਾ, ਨੋਟ ਬਿਫੋਰ ਦੈਟ, ਉਮਰਾ ਨੰਗਲ ਦਾ ਬਿਆਨ ਪੜਿਆ ਕਿ ਮਿਡ 2014 ਜੀ। ਹੁਣ ਮੇਰੇ ਕੋਲ 150 ਪਿੰਡ ਆ ਅਤੇ 150 ਪਿੰਡ ਦੇ ਮੈਂ ਅਗਰ ਕੋਈ ਅੱਛੇ ਵਰਕਰਸ ਗਣਾਵਾਂ ਤਾਂ ਤਕਰੀਬਨ 1000 ਵਰਕਰ ਹੈ ਮੇਰੇ ਕੋਲ। ਹੁਣ 1000 ਆਦਮੀ ਆਪਣੀ ਨਿੱਜੀ ਜ਼ਿੰਦਗੀ ਵਿੱਚ ਕੀ ਕਰ ਰਿਹਾ, ਇਟ ਇਜ਼ ਬਿਯੋਂਡ ਮਾਈ ਕੰਪਰੀਹੈਂਸ਼ਨ। ਨਾ ਤਾਂ ਮੇਰੇ ਕੋਲ ਕੋਈ ਲੈਂਸ ਹੈ ਜਾਂ ਕੋਈ ਸੁਪਰ ਨੈਚੁਰਲ ਪਾਵਰਸ ਹੈਗੀਆਂ ਜੀ। ਇਸ ਲਈ ਅਗਰ ਉਹ ਇਸ ਤਰ੍ਹਾਂ ਦੀ ਕਿਸੇ ਗਤੀਵਿਧੀ 'ਚ ਹੈ ਵੀ ਇਨਵੋਲਵਡ ਆ ਤਾਂ ਉਹਦਾ ਮੇਰੇ ਨਾਲ ਕੋਈ ਇਹਨਾਂ ਗੱਲਾਂ ਨਾਲ ਕੋਈ ਸਰੋਕਾਰ ਨਹੀਂ। ਮਾਈ ਕਨੈਕਸ਼ਨ ਵਿਦ ਗੁਰਦੇਵ ਸਿੰਘ ਵਾਜ਼ ਪੇਅਰਲੀ ਪੋਲੀਟੀਕਲ ਐਜ਼ ਅ ਪੋਲੀਟੀਕਲ ਵਰਕਰ। ਸੋ ਇਹਦਾ ਮਤਲਬ ਤੁਸੀਂ ਫੋਨ 'ਤੇ ਉਹਦੇ ਨਾਲ ਗੱਲ ਕਰਦੇ ਰਹੇ ਪਰ ਤੁਹਾਨੂੰ ਪਤਾ ਨਹੀਂ ਸੀ ਵੀ ਉਹਦੇ ਕੰਮਕਾਜ? ਨਹੀਂ, ਹੁਣ ਤਾਂ ਮੈਂ ਇਨਫੈਕਟ ਜਦੋਂ ਉਹਨਾਂ ਨੇ ਕਿਹਾ ਕਿ ਜੀ 78 ਕਾਲਾਂ ਕੀਤੀਆਂ ਪਿਛਲੇ 11 ਮਹੀਨਿਆਂ 'ਚ, ਉਹ ਇਟ ਵਾਜ਼ ਇਨਕਰੈਕਟ ਕਿਉਂਕਿ ਪੁਲਿਸ ਨੇ ਕੋਈ ਰਿਕਾਰਡ ਸਪਲਾਈ ਨਹੀਂ ਕੀਤਾ ਮੀਡੀਆ ਨੂੰ, ਕਹਿ ਦਿੱਤਾ ਇਲਜ਼ਾਮ ਲਾਤਾ। ਮੈਂ ਜਦੋਂ ਆਪਣਾ ਰਿਕਾਰਡ ਕਢਾਇਆ, ਮੈਂ 1 ਸਪਟੈਂਬਰ ਤੋਂ ਆਪਣਾ ਸਰਵਿਸ ਪ੍ਰੋਵਾਈਡਰ ਚੇਂਜ ਕੀਤਾ ਸੀ ਫਰੋਮ ਵੋਡਾਫੋਨ ਟੂ ਆਈਡੀਆ। ਓਕੇ। ਉਹ ਮੈਂ ਜਿਹੜਾ ਹੁਣ 8 ਮਹੀਨਿਆਂ ਦਾ ਕਾਲ ਰਿਕਾਰਡ ਕਢਾਇਆ ਤਾਂ ਮੇਰੇ ਮੈਸੇਜ ਮੇਰੇ ਪਿਆ ਵਾ ਮੇਰੇ ਸੈੱਲਫੋਨ 'ਚ। ਇੱਕ ਕਾਲ ਹੋਈ ਹੈ ਗੁਰਦੇਵ ਸਿੰਘ ਨੂੰ ਸ਼ਾਇਦ 14 ਅਕਤੂਬਰ 2014 ਨੂੰ, 3 ਮਿੰਟ ਔਰ 27 ਸੈਕਿੰਡ ਦੀ। ਇਹਨਾਂ ਨੇ ਪਤਾ ਨਹੀਂ ਕਿੱਥੋਂ ਲਿਆਉਂਦੀਆਂ 78 ਕਾਲਾਂ। ਵੈਸੇ ਵੀ ਮੈਂ ਉਹਦੇ ਨਾਲ ਅਗਰ ਗੱਲ ਵੀ ਕਰਦਾ ਸੀਗਾ, ਇਟ ਇਜ਼ ਨੋ ਓਫੈਂਸ ਨੰਬਰ 1, ਨੰਬਰ 2 ਕਿ ਉਹ ਬਿਮਾਰ ਸੀਗਾ। ਮੈਂ ਜਿੱਦਾਂ ਕਿਹਾ ਹੈਪੇਟਾਈਟਿਸ ਦਾ ਮਰੀਜ਼ ਸੀ, ਮੇਰਾ ਸਾਥੀ ਸੀ ਪੁਰਾਣਾ, ਤਾਂ ਇੱਦਾਂ ਤੁਸੀਂ ਇਕਦਮ ਕਿਸੇ ਆਦਮੀ ਨੂੰ ਛੱਡ ਦਿੰਦੇ ਹੋ? ਮੈਂ ਉਹਦਾ ਹਾਲ ਚਾਲ ਪੁੱਛਦਾ ਸੀਗਾ, ਮੇਰਾ ਕੋਈ ਉਹਦੇ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਕਾਰੋਬਾਰ ਨਾਲ ਕੋਈ ਸਰੋਕਾਰ ਨਹੀਂ ਗਾ ਜੀ। ਤੁਹਾਡੀ ਕਾਫੀ ਦੇਰ ਤੋਂ, ਕਈ ਮਹੀਨਿਆਂ ਤੋਂ ਹੀ ਗੱਲ ਚੱਲ ਰਹੀ ਵੀ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੇ ਜੀ, ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰੇ ਜੀ, ਇਹ ਹੁਣ ਗੱਲ ਕਿੱਥੇ ਖੜੀ ਹੈ? ਸੰਧੂ ਸਾਹਿਬ, ਇੱਦਾਂ ਕਿ ਮੇਰਾ ਜਿਹੜਾ ਤਰੀਕੇਕਾਰ ਹੈ ਨਾ ਕੰਮ ਕਰਨ ਦਾ, ਆਈ ਥਿੰਕ ਇਟ ਮੈਚਿਸ ਔਰ ਇਟ ਇਜ਼ ਇਨ ਕੌਨਸੋਨੈਂਸ ਵਿਦ ਦੀ ਸਟਾਈਲ ਆਫ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜੇ ਮੈਂ ਕਹਿੰਦਾ ਅਰਵਿੰਦ ਕੇਜਰੀਵਾਲ। ਜਿੱਦਾਂ ਦੀ ਲੜਾਈ ਉਹਨਾਂ ਨੇ ਉੱਥੇ ਭ੍ਰਿਸ਼ਟਾਚਾਰ ਦੇ ਖਿਲਾਫ ਲੜੀ ਜਾਂ ਇਨਜਸਟਿਸ ਦੇ ਖਿਲਾਫ ਲੜੀ, ਲਗਭਗ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਵਿੱਚ ਮੈਂ ਲੜ ਰਿਹਾ ਵਾਂ। ਮੈਂ ਬਾਦਲਾਂ ਦੇ ਖਿਲਾਫ, ਮਜੀਠੀਆਂ ਦੇ ਖਿਲਾਫ, ਪੁਲਿਸ ਦੇ ਖਿਲਾਫ। ਕੀ ਠੀਕ ਹੈ? ਨਹੀਂ, ਕਿਉਂ ਨਾ ਚੁੱਕਦੇ ਜੀ? ਇੱਕ ਆਦਮੀ ਜਿਹੜੇ ਗਰੀਬ ਆਦਮੀ ਸੀਗੇ, ਕਮਲਜੀਤ ਸਿੰਘ ਜਿਹੜਾ ਕੰਪਲੇਨੈਂਟ ਸੀਗਾ, ਜਿਹੜਾ ਇਹਦੇ ਲੜਕੀ ਦੇ ਨਾਲ ਉਹਦੇ ਤੁਲਕਾਤ ਸੀਗੇ, ਉਹਦੀ ਸਾਰੀ ਫੈਮਿਲੀ ਨੂੰ ਇਹਨਾਂ ਨੇ ਵਿਕਟਮਾਈਜ਼ ਕੀਤਾ। ਉਹ ਲੜਕੀ ਮਰ ਗਈ, ਉਸ ਲੜਕੀ ਦਾ ਪੋਸਟਮਾਰਟਮ ਨਹੀਂ ਕਰਾਇਆ, ਉਹਦਾ ਸੰਸਕਾਰ ਜਿਹੜਾ ਸੀਗਾ ਉਹ ਸਵੇਰੇ 7:30-8 ਵਜੇ ਮੁੱਖ ਮੰਤਰੀ ਫਲਾਈ ਡਾਊਨ ਕਰਦੇ ਨੇ ਚੰਡੀਗੜ੍ਹ ਤੋਂ ਜਾ ਕੇ ਜੀ, ਕਿਉਂਕਿ SGPC ਦੀ ਪ੍ਰੈਜੀਡੈਂਟ ਸੀ। ਆਪਣੀ ਨਿਗਰਾਨੀ ਦੇ ਵਿੱਚ ਉਹਨਾਂ ਨੇ ਉਹਦਾ ਅੰਤਿਮ ਸੰਸਕਾਰ ਕਰਾ ਕੇ ਸਾਰਾ ਜਿਹੜਾ ਅੰਗੀਠਾ ਸੀਗਾ ਉਹ ਉਸਨੂੰ ਪੋਚਾ ਮਰਵਾ ਦਿੱਤਾ। ਵਾਜ਼ ਦੈਟ ਨੋਟ ਇਲੀਗਲ? ਔਰ ਜੇ ਮੇਰੇ ਕੋਲ ਗਰੀਬ ਆਦਮੀ ਕੋਲ ਚੱਲ ਗਿਆ ਹੁੰਦਾ ਕਿ ਤੁਸੀਂ ਸਾਡੀ ਮਦਦ ਕਰੋ, ਤਾਂ ਮੈਂ ਕਿਉਂ ਨਾ ਕਰਾਂ? ਹੁਣ ਕੇਸ ਕਿੱਥੇ ਖੜਾ ਵਾ? ਉਹਦੇ 'ਚ ਇਹਨਾਂ ਨੂੰ ਸਜ਼ਾ ਹੋਈ ਜੀ, 5 ਸਾਲ ਦੀ ਕੈਦ ਆ, ਐਂਡ ਅਪੀਲ ਇਹਨਾਂ ਨੇ ਫਾਈਲ ਕੀਤੀ ਹੋਈ ਹਾਈਕੋਰਟ ਦੇ ਵਿੱਚ, ਅਪੀਲ ਪੈਂਡਿੰਗ ਹੈ ਜੀ। ਅਕਾਲੀ ਭਾਜਪਾ ਸਰਕਾਰ ਨੂੰ ਸੁਖਪਾਲ, ਅੱਜ ਇਹਨਾਂ ਦਿਨਾਂ 'ਚ 8 ਸਾਲ ਹੋ ਗਏ ਆ, ਦੂਜੀ ਟੈਨਿਊਰ ਦੇ 3 ਸਾਲ ਪੂਰੇ ਹੋ ਗਏ ਆ, ਜੇ ਇਹਨਾਂ ਨੂੰ ਤੁਸੀਂ ਕਾਰਗੁਜ਼ਾਰੀ 'ਤੇ ਟਿੱਪਣੀ ਕਰਨੀ ਹੋਵੇ ਤਾਂ ਕੀ ਕਹੋਗੇ? ਇਹਦੇ ਨਾਲ ਭੈੜੀ ਸਰਕਾਰ ਕੋਈ ਨਹੀਂ ਜੀ, ਇੰਨਾ ਤਾਨਾਸ਼ਾਹ, ਇੰਨਾ ਇਹਨਾਂ ਨੇ ਜਬਰ ਅਤੇ ਇੰਨਾ ਜ਼ੁਲਮ ਕੀਤਾ। ਔਰ ਜਿਹੜਾ ਪੰਜਾਬ ਸਾਡਾ ਨੰਬਰ 1 ਦਾ ਸੂਬਾ ਸੀਗਾ ਕਿਸੇ ਵਕਤ, ਸਾਡਾ ਸਿਰਮੌਰ ਸੂਬਾ ਹਿੰਦੁਸਤਾਨ ਦਾ, ਉਹਦੇ 'ਚ ਕਾਣ ਹੀ ਕਾਣ, ਸਾਰੇ ਪਾਸੇ ਕਾਣ ਕੀਤਾ ਇਹਨਾਂ ਨੇ। ਇਹਦੀ ਵਿੱਤੀ ਹਾਲਤ ਵਿਗਾੜ ਦਿੱਤੀ ਆਪਣੀ ਅਯਾਸ਼ੀ ਲਈ, ਆਪਣੇ ਹੈਲੀਕਾਪਟਰਾਂ, ਆਪਣੇ ਸਫਰਾਂ ਲਈ, ਆਪਣੀਆਂ ਮਨਮਾਨੀਆਂ ਲਈ। ਇਹਨਾਂ ਨੇ ਜਿਸ ਤਰ੍ਹਾਂ ਦਾ ਸਿਕਿਉਰਿਟੀ ਪੈਰਾਫਿਨੀਲੀਆ ਬਣਾਇਆ ਇਹਨਾਂ ਨੇ, ਇਹਦੀ ਤਬਾਹੀ ਕੀਤੀ ਆ। ਔਰ ਜੇ ਆਪਾਂ ਕਹੀਏ, ਅਗਰ ਇਹ ਆਪ ਵੀ ਜ਼ਿੰਮੇਦਾਰ ਸੀਗੇ, ਜੇ ਆਪਾਂ ਜ਼ਿੰਮੀਦਾਰਾਂ ਦੀ ਗੱਲ ਕਰਦੀਏ ਤਾਂ ਮੇਰੇ ਖਿਆਲ ਜਿੱਡਾ ਵੱਡਾ ਕਰਜ਼ਾ ਅੱਜ ਪੰਜਾਬ ਦੀ ਕਿਸਾਨੀ 'ਤੇ, ਐਗਰੇਰੀਅਨ ਇਕੋਨਮੀ ਇਜ਼ ਔਨ ਇਨ ਡੋਲ ਡਰਮਸ, ਪੰਜਾਬ ਦੀ ਆਰਥਿਕਤਾ 1,20,000 ਕਰੋੜ ਦਾ ਕਰਜ਼ਾ, ਬੇਰੁਜ਼ਗਾਰੀ ਸਿਖਰਾਂ ਦੇ ਉੱਤੇ, ਹੈਲਥ ਐਜੂਕੇਸ਼ਨ
ਟੋਟਲ ਡਿਲੈਪੀਡੇਟਿਡ ਜ਼ੀਰੋ। ਪਰ ਤੁਸੀਂ ਇਹ ਬੜੇ ਸਵੀਪਿੰਗ ਇਲਜ਼ਾਮ ਲਾ ਰਹੇ ਜੇ ਅਕਾਲੀ ਭਾਜਪਾ ਸਰਕਾਰ ਦੇ, ਤੁਹਾਨੂੰ ਲੱਗਦਾ ਵੀ ਇਹੋ ਜਿਹੇ ਇਲਜ਼ਾਮ ਸ਼ਾਇਦ ਕਾਂਗਰਸ ਸਰਕਾਰ ਤੇ ਵੀ ਲੱਗ ਸਕਦੇ ਜਿਹਨੂੰ ਕਾਂਗਰਸ ਦੀ ਸਰਕਾਰ ਸੀ? ਤੁਸੀਂ ਬੜਾ ਪੰਜਾਬ ਵਿੱਚ ਤੁਸੀਂ ਬੜਾ ਅੱਛਾ ਪੁਆਇੰਟ ਆਊਟ ਕੀਤਾ। ਵੈਸੇ ਮੈਂ ਇੱਥੇ ਆਉਣਾ ਚਾਹੁੰਦਾ ਸੀਗਾ ਜੀ। ਇਹ ਜਿਹੜਾ ਪੰਜਾਬ ਦਾ ਸਾਰਾ ਨੁਕਸਾਨ ਹੋਇਆ ਨਾ, ਇਹਦੇ ਵਿੱਚ ਸਾਰੀ ਪੋਲੀਟੀਕਲ ਜਮਾਤ ਜ਼ਿੰਮੇਵਾਰ ਹੈ ਜੀ। ਅਕਾਲੀ ਇਸ ਕਰਕੇ ਕਹਿ ਰਿਹਾ ਕਿ ਬਾਦਲ ਨੂੰ 5 ਵਾਰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ ਇਹਨੂੰ। ਇਹ ਸਭ ਤੋਂ ਜ਼ਿਆਦਾ ਅਗਰ ਕੋਈ ਜ਼ਿੰਮੇਵਾਰ ਹੈ ਇੱਕ ਵਿਅਕਤੀ, ਆਈ ਹੈਵ ਟੂ ਸਿੰਗਲ ਆਊਟ, ਤਾਂ ਉਹ ਪ੍ਰਕਾਸ਼ ਸਿੰਘ ਬਾਦਲ ਹੈ। ਲੇਕਿਨ ਜਿਹੜੇ ਉਹਨਾਂ ਤੋਂ ਪਿੱਛੇ ਸਾਡੇ ਵਾਲੇ ਵੀ ਮੁੱਖ ਮੰਤਰੀ ਰਹੇ ਹੋਣਗੇ, ਉਹਦੇ 'ਚ ਕਿਸੇ ਨੇ ਨਾ ਜੀ ਭਵਿੱਖ ਦੀ ਪਲੈਨਿੰਗ ਨਹੀਂ ਕੀਤੀ ਕਿ ਅਸੀਂ ਪੰਜਾਬ ਨੂੰ। ਤੁਸੀਂ 18 ਸਾਲ ਉਸੇ ਪਾਰਟੀ ਦਾ ਹਿੱਸਾ ਰਹੇ ਜਿਹੜੇ ਤੁਸੀਂ ਕਹਿੰਦੇ ਜੇ ਜ਼ਿੰਮੇਵਾਰ ਹੈ ਪੰਜਾਬ ਵਾਸਤੇ, ਕੀ ਕਰ ਸਕਦੇ ਹਾਂ? ਯੂ ਨੋ ਸਮਟਾਈਮਜ਼ ਯੂ ਹੈਵ ਟੂ ਸਟੇ ਇਨ ਅ ਪਾਰਟੀ, ਯੂ ਹੈਵ ਟੂ ਯੂ ਨੋ ਐਡਹਰ ਟੂ ਦਾ ਪ੍ਰਿੰਸੀਪਲਸ ਐਂਡ ਦੇ ਡਿਸਿਪਲਨ। ਲੇਕਿਨ ਮੈਂ ਜਿਹੜੀ ਗੱਲ ਆਪਾਂ ਡਿਸਕਸ ਕਰ ਰਹੇ ਹਾਂ ਜੀ, ਮੈਂ ਕਹਿੰਦਾ ਵਾਂ ਕਿ ਕਿਸੇ ਵੀ ਪੋਲੀਟੀਕਲ ਆਗੂ ਨੇ ਦੂਰਅੰਦੇਸ਼ੀ ਨਹੀਂ ਦਿਖਾਈ। ਹਰ ਪੋਲੀਟੀਕਲ ਪਾਰਟੀ, ਹਰ ਆਗੂ 5 ਸਾਲ ਦੀ ਚੋਣ ਦੀ ਪਲੈਨਿੰਗ ਕਰਦਾ ਕਿ ਆਹ ਇਲੈਕਸ਼ਨ ਮੈਂ ਕਿੱਦਾਂ ਕਰਨ ਜਿੱਤਣੀ ਹੈ ਅਤੇ ਅਗਲੀ ਇਲੈਕਸ਼ਨ ਵਾਸਤੇ ਆਪਣੀ ਤਿਆਰੀ ਕਿੱਦਾਂ ਕਰਨੀ ਆ। ਕਿਸੇ ਨੇ ਸਟੇਟਸਮੈਨਸ਼ਿਪ ਨਹੀਂ ਦਿਖਾਈ ਜੀ, ਜਿੱਦਾਂ ਕਿਸੇ ਵਕਤ ਸਾਡੇ ਪੁਰਾਣੇ ਆਗੂ ਹੋਇਆ ਕਰਦੇ ਸੀਗੇ, ਜਿੱਦਾਂ ਮੈਂ ਨਾਮ ਲਿਆ ਮਾਸਟਰ ਤਾਰਾ ਸਿੰਘ, ਪ੍ਰਤਾਪ ਸਿੰਘ ਖੈਰੋਂ, ਉਹ ਲੋਕ ਜਿਹੜੇ ਸੀਗੇ ਥੋੜ੍ਹੇ ਖੈਰੋਂ ਨੂੰ ਕਾਫੀ ਯਾਦ ਕਰਦੇ, ਦੂਰਅੰਦੇਸ਼ ਜਿਹੜੇ ਲੋਕ ਦਰਿਆਵਾਂ ਨੂੰ ਬੰਨ ਲਾਉਂਦੇ ਸੀ, ਜਿਹੜੇ ਯੂਨੀਵਰਸਿਟੀਆਂ ਬਣਾਉਂਦੇ ਸੀ, ਜਿਹੜੇ ਡੈਮ ਬਣਾਉਂਦੇ ਸੀਗੇ ਜੀ। ਹੁਣ ਸਾਰੇ ਆਗੂ ਨੇ ਜਿਹੜੇ ਸਿਰਫ 5 ਸਾਲ ਦੀ ਇਲੈਕਸ਼ਨ ਦਾ ਪ੍ਰੋਸੈਸ ਇਹਨਾਂ ਦੇ ਦਿਮਾਗ 'ਚ ਹੈ ਅਤੇ ਸੱਤਾ ਕਿੱਦਾਂ ਕਰਨੀ ਹਾਸਲ ਅਤੇ ਸੱਤਾ ਤੋਂ ਬਾਅਦ ਸਰਮਾਇਆ ਕਿੱਦਾਂ ਇਕੱਠਾ ਕਰਨਾ। ਯੂ ਜਸਟ ਟੈਲ ਮੀ, ਇੱਕ ਉਦਾਹਰਨ ਦਿੰਦਾ ਕਿ ਪੰਜਾਬ ਦਾ ਕਿਸੇ ਨੇ ਪਲਾਨ ਕੀਤਾ 1.5 ਦਿਨ ਪੰਜਾਬ 'ਚ ਬਾਰਿਸ਼ ਪੈ ਜੇ, ਅਗਰ ਤੁਸੀਂ ਇਹਦੀ ਏਰੀਅਲ ਵਿਊ ਲਵੋ ਹੈਲੀਕਾਪਟਰ ਜਾਂ ਜਹਾਜ਼ ਤੋਂ, ਇੱਕ ਛੋਟਾ ਛੱਪੜ ਲੱਗਦਾ ਪੰਜਾਬ। ਕਿਸੇ ਨੇ ਇਹ ਵੀ ਨਹੀਂ ਧਿਆਨ ਕੀਤਾ ਕਿ ਅਸੀਂ ਇਹਦਾ ਕੋਈ ਡਰੇਨੇਜ ਸਿਸਟਮ ਤਿਆਰ ਕਰਨਾ। ਸ਼ਹਿਰਾਂ ਵਿੱਚ ਪਾਣੀ ਖੜਾ ਹੁੰਦਾ ਜੀ, ਜਲੰਧਰ, ਪਟਿਆਲਾ, ਬਠਿੰਡਾ, ਅੰਮ੍ਰਿਤਸਰ ਅਤੇ ਲੁਧਿਆਣੇ ਦੇ ਵਿੱਚ, ਮੈਂ ਪਿੰਡਾਂ ਦੀ ਤਾਂ ਗੱਲ ਹੀ ਛੱਡ ਦਿਓ ਜੀ। ਇਟ ਓਨਲੀ ਸ਼ੋਜ਼ ਕਿ ਕਿਸੇ ਨੇ ਭਵਿੱਖ ਦੀ, ਜਿੱਦਾਂ ਬਾਹਰਲੇ ਮੁਲਕਾਂ 'ਚ ਪਲਾਨ ਕਰਦੇ ਨੇ 20 ਈਅਰਸ ਅਹੈਡ 50 ਈਅਰਸ ਅਹੈਡ, ਇੱਥੇ ਕੁਛ ਨਹੀਂ। ਇਸ ਲਈ ਸਾਡੇ ਸੂਬੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਸਾਡੀ ਅਫਸਰਸ਼ਾਹੀ ਵੀ ਓਨੀ ਮਾੜੀ ਆ, ਸਾਰੀ ਬਿਊਰੋਕਰੇਸੀ, ਸਾਰੀ ਪੁਲਿਸ। 2017 ਦੀਆਂ ਚੋਣਾਂ 'ਚ ਤੁਹਾਨੂੰ ਕੀ DGP ਦੇ ਖਿਲਾਫ ਹਰ ਉਹ ਕੰਮ ਜਿਹੜਾ ਪੋਲੀਟੀਕਲ ਆਦਮੀ ਡਰਦੇ ਨੇ, ਗੁਰੇਜ਼ ਕਰਦੇ ਨੇ, ਆਈ ਹੈਵ ਬੀਨ ਡੂਇੰਗ ਇਟ ਐਂਡ ਵੇਰੀਅਸ ਸਕੈਂਡਲਸ ਆਈ ਹੈਵ ਅਨਅਰਥਡ, ਸੋ ਪ੍ਰੋਬੇਬਲੀ ਉਸ ਨੂੰ ਮੱਦੇਨਜ਼ਰ ਰੱਖਦੇ ਮੇਰੀ ਜਿਹੜਾ ਸੋਸ਼ਲ ਮੀਡੀਆ ਸੀ ਉਹਦੇ 'ਤੇ ਹੌਲੀ ਹੌਲੀ ਪ੍ਰੈਸ਼ਰ ਵਧਣ ਲੱਗਿਆ। ਲੋਕ ਚਾਹੁੰਦੇ ਸੀਗੇ ਕਿ ਅਗਰ ਤੁਸੀਂ ਇਹੀ ਕੰਮ ਕਰਨਾ ਵਾ ਤਾਂ ਕਿਉਂ ਨਹੀਂ ਆਮ ਆਦਮੀ ਪਾਰਟੀ ਜੁਆਇਨ ਕਰਕੇ ਕਹਿੰਦੇ। ਤੋ ਆਈ ਐਮ ਇਨ ਦਾ ਪ੍ਰੋਸੈਸ, ਮੈਨੂੰ ਬਹੁਤ ਸਾਰਾ ਵਾਈਡ ਸਪਰੈਡ ਕੰਸਲਟੇਸ਼ਨ ਪ੍ਰੋਸੈਸ ਆ ਮੇਰਾ, ਕਿਉਂਕਿ ਮੈਂ ਕੋਈ ਇਕੱਲਾ ਫੈਸਲਾ ਤਾਂ ਲੈ ਨਹੀਂ ਸਕਦਾ, ਮੈਂ ਆਪਣੇ ਹਲਕੇ ਨਾਲ ਗੱਲ ਕਰ ਰਿਹਾ, ਮੈਨੂੰ ਉਹ ਸਾਰੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਮੇਰੇ ਅੱਛੇ ਮਿੱਤਰ ਦੋਸਤ ਨੇ। ਪਰ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਮਿਲੇ ਜੇ? ਅਰਵਿੰਦ ਕੇਜਰੀਵਾਲ ਨੇ ਪਿਛਲੇ 2014 ਦੀ ਗਰਮੀਆਂ ਵਿੱਚ ਮੈਨੂੰ ਆਪ ਫੋਨ ਕਰਕੇ ਉਹਨਾਂ ਨੇ ਸੱਦਿਆ ਸੀਗਾ, ਮੈਂ ਗਿਆ ਸੀਗਾ, ਮੇਰੀਆਂ ਉਹਨਾਂ ਨਾਲ 2 ਮੀਟਿੰਗਾਂ ਹੋਈਆਂ ਔਰ ਮੈਨੂੰ ਬਹੁਤ ਅੱਛੇ ਢੰਗ ਦੇ ਨਾਲ ਉਹਨਾਂ ਨੇ, ਬੜੇ ਅੱਛੇ ਰਵੱਈਏ ਦੇ ਨਾਲ ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ। ਲੇਕਿਨ ਉਸ ਵਕਤ ਨਾ ਤਾਂ ਉਹਨਾਂ ਨੇ ਕੋਈ ਜੁਆਇਨਿੰਗ ਦੀ ਗੱਲ ਕੀਤੀ, ਨਾ ਮੇਰੇ ਵੱਲੋਂ ਕੋਈ ਜੁਆਇਨਿੰਗ ਦੀ ਗੱਲ ਹੋਈ। ਆਲ ਦਿਸ ਸਪੈਕੂਲੇਸ਼ਨ ਹੈਜ਼ ਓਨਲੀ ਸਟਾਰਟਡ ਨਾਓ। ਜੇ ਤੁਸੀਂ ਕਾਂਗਰਸ ਛੱਡ ਕੇ ਆਪ ਜਾਂਦੇ ਜੇ ਤਾਂ ਤੁਹਾਨੂੰ ਨਹੀਂ ਲੱਗਦਾ ਵੀ ਇਹ ਕਾਂਗਰਸ ਨਾਲ ਬੇਵਫਾਈ ਹੋਊਗੀ? ਕਾਂਗਰਸ ਨੂੰ ਟਿਕਟ ਦਿੱਤੀ, ਇਸ ਵੇਲੇ ਸਪੋਕਸਪਰਸਨ ਬਣਾਇਆ ਮੈਂ ਪੰਜਾਬ ਦਾ। ਥੋੜ੍ਹੀ ਜਿਹੀ ਹਾਈਪੋਥੈਟੀਕਲ ਕੁਸਚਨ ਆ, ਕਿਉਂਕਿ ਹਲੇ ਕੋਈ ਇਸ ਤਰ੍ਹਾਂ ਦਾ ਫੈਸਲਾ ਮੇਰੇ ਵੱਲੋਂ ਆਇਆ ਨੀਗਾ। ਆਈ ਵੁੱਡ ਓਨਲੀ ਰਿਕੁਐਸਟ ਕਿ ਆਪਾਂ ਕੁਛ ਦਿਨ ਵੇਟ ਕਰ ਲਈਏ। ਔਰ ਮੈਂ 18 ਸਾਲ ਕਾਂਗਰਸ ਵਾਸਤੇ ਜੱਦੋਜਹਿਦ ਕੀਤੀ, ਸਭ ਤੋਂ ਇੱਕ ਪੇਂਡੂ ਇਲਾਕਾ ਭੁਲੱਤ ਜਿੱਥੇ ਕਾਂਗਰਸ ਕਮਜ਼ੋਰ ਸਮਝੀ ਜਾਂਦੀ ਸੀ, ਉੱਥੇ ਮੈਂ ਉਹਦਾ ਕੇਡਰ, ਉਹਦੀ ਰੈਂਕ ਐਂਡ ਫਾਈਲ ਨੂੰ ਬਿਲਡ ਕੀਤਾ ਵਾ ਔਰ ਮੈਂ ਰਿਣੀ ਹਾਂ ਕਿ ਪਾਰਟੀ ਨੇ ਮੈਨੂੰ ਦਿੱਤਾ। ਪਰ ਇਹ ਵੀ ਕਿਹਾ ਜਾ ਰਿਹਾ ਵੀ ਆਪ ਦੇ ਕੁਝ MP ਨੇ ਜਿਹੜੇ ਦਿੱਕਤਾਂ ਪੇਸ਼ ਕਰ ਰਹੇ ਆ, ਜਿਹੜੇ ਨਹੀਂ ਚਾਹੁੰਦੇ ਵੀ ਤੁਸੀਂ ਆਪ ਜੁਆਇਨ ਕਰੋ, ਕੀ ਸਹੀ ਹੈ? ਇਹ ਸੋਸ਼ਲ ਮੀਡੀਆ 'ਤੇ ਮੈਂ ਵੀ ਜੀ ਨੋਟਿਸ ਕੀਤਾ ਵਾ ਕਿ ਕੁਛ ਸਾਡੇ ਸਤਿਕਾਰਯੋਗ ਭਰਾ ਇਸ ਤਰ੍ਹਾਂ ਦੀ ਓਬਸਟ੍ਰਕਸ਼ਨਸ ਕ੍ਰੀਏਟ ਕਰ ਰਹੇ ਨੇ। ਲੇਕਿਨ ਮੇਰਾ ਉਹਨਾਂ ਨਾਲ ਕੋਈ ਨਿੱਜੀ ਵਿਵਾਦ ਨਹੀਂ ਗਾ, ਮੈਂ ਸਭ ਦਾ ਮਾਣ ਕਰਦਾ ਵਾਂ, ਚਾਹੇ ਉਹ ਭਗਵੰਤ ਮਾਨ ਜੀ ਨੇ, ਮੇਰੇ ਛੋਟੇ ਵੀਰ ਨੇ, ਚਾਹੇ ਉਹ ਗਾਂਧੀ ਜੀ ਨੇ, ਚਾਹੇ ਸਾਧੂ ਸਿੰਘ ਜੀ ਨੇ, ਚਾਹੇ ਹਰਿੰਦਰ ਸਿੰਘ ਖਾਲਸਾ ਨੇ, ਜਾਂ ਈਵਨ ਸਾਡੇ ਕੋਈ ਵੀ ਇਲੈਕਟਡ ਰਿਪ੍ਰੈਜੈਂਟੇਟਿਵ ਆ ਜਿਹੜੇ ਓਪੋਜੀਸ਼ਨ 'ਚ ਖਾਸ ਤੌਰ 'ਤੇ ਲੋਕ ਲੜ ਰਹੇ ਨੇ, ਆਈ ਹੈਵ ਹਾਈਐਸਟ ਰਿਗਾਰਡ ਫੋਰ ਦੈਮ। ਪਰ ਤੁਸੀਂ ਇੰਨੇ ਸਾਲ ਕਾਂਗਰਸ 'ਚ ਰਹੇ ਔਰ ਕਾਂਗਰਸ ਔਰ ਆਪ ਦੀ ਵਿਚਾਰਧਾਰਾ 'ਚ ਕਾਫੀ ਫਰਕ ਲੱਗਦਾ, ਤੁਹਾਨੂੰ ਨਹੀਂ ਲੱਗਦਾ ਹੈ? ਹੈਗਾ ਜੀ ਫਰਕ, ਕੋਈ ਇਹਦੇ 'ਚ ਕਹਿਣ ਵਾਲੀ ਤਾਂ ਗੱਲ ਹੈ ਨਹੀਂ ਗੀ, ਕਿਉਂ ਕਾਂਗਰਸ ਬੇਸਿਕਲੀ ਹਿੰਦੁਸਤਾਨ ਦੀ ਸਭ ਤੋਂ ਰਵਾਇਤੀ ਪੁਰਾਣੀ ਪਾਰਟੀ ਆ ਔਰ ਆਪ ਹੁਣੇ ਹੀ ਤਾਜ਼ੀ ਉਤਪੰਨ ਉੱਭਰੀ ਆ ਆਊਟ ਆਫ ਅ ਮੂਵਮੈਂਟ, ਸੋ ਦੇਰ ਇਜ਼ ਅ ਡਿਫਰੈਂਸ ਇਨ ਦੀ ਆਈਡੀਓਲੋਜੀਜ਼ ਐਂਡ ਦ ਪਾਰਟੀ। ਕਾਂਗਰਸ ਦੀ ਗੱਲ ਕਰੀਏ ਤੇ ਕੈਪਟਨ ਅਮਰਿੰਦਰ ਸਾਹਿਬ ਨਾਲ ਤੁਹਾਡੀ ਕੀ ਦਿੱਕਤ ਹੈ? ਉਹ ਤੁਹਾਨੂੰ ਐਂ ਲੱਗਦਾ ਵੀ ਐਕਸੈਪਟ ਨਹੀਂ ਕਰਦੇ ਪਾਰਟੀ ਦੇ ਵਿੱਚ? ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ ਮੇਰੀ, ਕੋਈ ਉਹਨਾਂ ਨਾਲ ਬਹੁਤ ਜ਼ਿਆਦਾ ਦਿੱਕਤ ਨਹੀਂ ਹੈਗੀ। ਲੇਕਿਨ ਵਿਦਇਨ ਪਾਰਟੀ, ਵਿਦਇਨ ਜਿਹੜੀ ਇਨਰ ਪਾਰਟੀ ਡੈਮੋਕ੍ਰੇਸੀ ਆ, ਉਹਦੇ 'ਚ ਸਾਰੀਆਂ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਛੋਟੇ ਮੋਟੇ ਡਿਫਰੈਂਸ ਆਫ ਓਪੀਨੀਅਨ ਤਾਂ ਹੁੰਦੇ ਹੀ ਨੇ ਲੋਕਾਂ ਦੇ ਜੀ। ਜਦੋਂ ਪ੍ਰਤਾਪ ਸਿੰਘ ਮੇਰੇ 'ਚ ਇੱਕ ਨੁਕਸ ਆ ਜੀ ਕਿ ਨਾ ਤਾਂ ਮੈਂ ਬਹੁਤ ਖੁਸ਼
ਵੱਡੇ ਲੀਡਰਾਂ ਦੇ ਨੇੜੇ ਪਹੁੰਚ ਸਕਾਂ, ਮੇਰੇ 'ਚ ਕੁਛ ਕਮਜ਼ੋਰੀਆਂ ਨੇ, ਆਈ ਕੈਨ ਡੂ ਮਾਈ ਵਰਕ ਡਿਸਪੈਸ਼ਨੇਟਲੀ ਓਨੈਸਟਲੀ, ਲੇਕਿਨ ਕਈ ਵਾਰ ਜਿਹੜਾ ਅਦਰ ਮੀਨਸ ਆਫ ਅਪਰੋਚ ਹੈਗੇ ਉਹ ਮੈਂ ਕਮਜ਼ੋਰ ਹਾਂ ਜੀ। ਜਦੋਂ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਦਾ ਕਾਂਗਰਸ ਪ੍ਰਧਾਨ ਬਣਾਇਆ ਸੀ ਤਾਂ ਉਦੋਂ ਤੁਹਾਨੂੰ ਉਹਨਾਂ ਦੇ ਬਹੁਤ ਨਜ਼ਦੀਕੀ ਸਮਝਿਆ ਜਾਂਦਾ ਸੀ, ਹੁਣ ਐਂ ਲੱਗਦਾ ਵੀ ਕੋਈ ਦੂਰੀ ਹੋਈ ਆਪਸ ਦੇ ਵਿੱਚ? ਦੇਖੋ ਗੱਲ ਇਹ ਕਿ ਮੈਨੂੰ ਜਦੋਂ ਦਾ ਉਹਨਾਂ ਨੇ ਸਪੋਕਸਪਰਸਨ ਅਪੁਆਇੰਟ ਕੀਤਾ ਸੀਗਾ, ਔਰ ਮੈਂ ਆਪਣਾ ਕੰਮ ਬਿਲਕੁਲ, ਅਗਰ ਤੁਸੀਂ ਸਾਰੀਆਂ ਪਿਛਲੇ ਝਾਤ ਮਾਰ ਕੇ ਦੇਖੋਗੇ ਤਾਂ ਮੈਂ ਆਪਣਾ ਕੰਮ ਬਿਲਕੁਲ ਮੈਰਿਟ ਦੇ ਆਧਾਰ 'ਤੇ ਕੀਤਾ। ਮੈਂ ਗੌਰਮੈਂਟ ਨੂੰ ਜਿੱਥੇ ਜਿੱਥੇ ਵੀ ਕੋਰਨਰ ਕੀਤਾ ਜਾ ਸਕਦਾ ਸੀ, ਗਲਤ ਗੱਲਾਂ ਵਾਸਤੇ, ਕਰਪਸ਼ਨ ਦੇ ਇਸ਼ੂਜ਼ ਦੇ ਉੱਤੇ, ਟਰਾਂਸਪੋਰਟ ਬਾਦਲਾਂ ਦਾ, ਹੋਟਲ ਬਣ ਰਹੇ ਨੇ, ਕਈ ਕੁਛ ਹੈਗਾ, ਤਾਂ ਮੈਂ ਉਹਦੇ 'ਤੇ ਆਪਣਾ ਕੰਮ ਕਰਦਾ ਤੁਰਿਆ ਆਇਆ ਵਾਂ। ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਕਈ ਵਾਰੀ ਬਹੁਤ ਜ਼ਿਆਦਾ ਨਾ ਤਾਂ ਤਸਵੀਰਾਂ ਵਿੱਚ ਆਉਂਦਾ ਵਾਂ, ਨਾ ਮੈਂ ਬਹੁਤ ਲੀਡਰਾਂ ਦੇ ਮੋਢਿਆਂ 'ਤੇ ਚੜ੍ਹਦਾ ਵਾਂ, ਕਈ ਵਾਰੀ ਇਸ ਤਰ੍ਹਾਂ ਦੇ ਸ਼ਾਇਦ ਇੰਪ੍ਰੈਸ਼ਨ ਬਾਹਰ ਜਾਂਦਾ। ਆਈ ਰਿਸਪੈਕਟ ਐਵਰੀ ਪਾਰਟੀ ਲੀਡਰ, ਆਈ ਰਿਸਪੈਕਟ